साडा जी जी मिर्दा तार है, जो नाल चकोड़ी है, जो मलवान है, ठीक है, और है निगड़ी है, आस पास के गाँव ने, हाँ जी हाँ। इन्हों के जो प्लेयर है पुराने जेडे 80s दे 90s दे कह रहे हो तुहाडे दो अजकल दा जेड़ा वालीबाल है उहदे ते थोड़ी चीज जरा चलो रोशनी धरूड़ के वाली सैयद नदीम शाह ते अब्दुल महमूद धरूड़ के वाले अच्छे खिलाड़ी सन उहदे विच मलवाने वाली टीम च। बिस्मिल्लाह रहमान रहीम, अस्सलाम वालेकुम टू ऑल ऑफ यू। मैं हूँ जनाब आपका मेज़बान सहील अफजल, आपको वेलकम करता हूँ इन्फो अनलिमिटेड यूट्यूब चैनल पर। वेल मैं इस वक्त मौजूद हूँ खोड़ी आलम में, लेजेंड ऑफ वालीबॉल चौधरी अरशद अली गुजर साहब उनके डेरे पर मौजूद हूँ, और मेरी मुलाकात यहाँ पर हुई है मोहतरम भाई असगर साहब जिनका ताल्लुक मिर्ज़ा तार से है, और दौरे माजी के वालीबॉल के ये बड़े अच्छे प्लेयर भी रहे हैं, और जो वालीबॉल के लेजेंड्स हैं, जो प्लेयर्स हैं, उनके साथ इनके से बड़े दोस्ताना तल्लक रहे हैं, उनके साथ खेलते रहे हैं, और ऐसे प्लेयर कह लो कि जेडे मतलब आम बंद नहीं वेखे हैं, ये उन्होंने भी खेलते रहे हैं, इन्हें उन्होंने वेख्या वै तो असं इन्होंने गलबात करने गपशप करने इन्हों को वालीबॉल जी त्री है वो वाल जाने तो पहले नंबर से इन्हों को ये पूछने कि भाई जी सुनाओ ठीक ठाक हो रही है। हाँ जी अल्लाह का फजल है बिल्कुल खैर खरीयत है। तो ये मैं दसो कि तुसा किहड़े दौर च वालीबॉल खेडते रहे हो, कदों गेम स्टार्ट की सी? जी गेम का तो तकरीबन 90 तो बाद 88 च 87 च लोकल क्योंकि मैं मिर्ज़ा ताद का रहने वाला ठीक साढ़े नाल पिंड है छोटा मलवाणा वालीबॉल के नाल जी जी हवाले नाल खोड़ी आलम तो मलवाणा जी जी साड़ी तहसील विच किसी दे किसी तरफ दे मुताज नहीं हैं, मित्र हो गए अल्लाह ताला ने परवरदगार ने इत्थे मलवाणा भी ते खोड़ी आलम भी बड़े बड़े अच्छे खिलाड़ी पैदा किए ने पहले दौर विच भी जी जी ते ओ मनु में चूंकि मेरे स्कूल दे हवाले नाल भी दोस्त थे उत्थे मलवाणा ते मनु इत्थे इतफाक होया मलवाणी ठीक उत्थे गेम शुरू कीती ठीक है ते बड़ी उस वक्त साड़ी जिहड़ी टीम है जिहड़ी मलवाणिया दी ते खोड़ी आलम दी ये तकरीबन तहसील लैवल ते साड़ियां जिहड़ियां दोए टीमां ने बहुत अच्छियां सन ठीक है साढ़े इन्हां दे जिहड़े चौधरी अरशद गुजर साहब ने इन्हां तों ओ टीम खोड़ी आलम दी पहले सी ठीक हो गया उहदे विच साडा ते इन्हां दे बड़े अच्छे मुकाबले हुंदे सी जिहदे विच क्योंकि उस दौर भी कोई इस तरह दा ही सी पैदल ही असीं जांदे जांदे सी ते लेकिन उहदे बावजूद भी तमाशाई ने जिहड़े ओ बहुत ज़्यादा होंदे सी और गेम तो हुण थोड़ी ज्यादा जरा ट्रेंड गेम का तब्दील हो गया उस वक्त जिहड़ी वालीबॉल की असल शक्ल है वह मौजूद है ठीक है क्योंकि खिलाड़ी सही उस वक्त जोरे बाजू ते नैट की हाइट के हवाले नाल नैट के हवाले नाल ते उहदे विच खेडना है जिहड़ा वह असल ओरिजिनल टैलेंट नाल ही बंदा फिर अगे आंदा सी ते वह बहुत अच्छियां टीमां सन उस वक्त ठीक है ते मनु इतफाक होया उस टीम च मलवाणे वाली च खेडण च ठीक है अच्छे खिलाड़ी सन उहदे विच मलवाणे वाली टीम च अपना सजाद सी साडा मलवाणे वाला ठीक है मियां इम्तियाज सी मियां शबीर सी ठीक हो गया साडा नटमैन सी पहला मियां मुदस्सर सी फिर अपना आया सी कमर पोमा छत्ते वाला जी ठीक है तो उस टीम ने बड़ा अरूज अल्लाह ने उन्होंने बख्शा उस तो बाद फिर मलवाणी जी शहीन क्लब साढ़े तो जो जूनियर ने खिलाड़ी अल्लाह ताला ने उन्होंने भी बड़ा अरूज दिता बड़े अच्छे खेडे जी जी वो उस तो जिस वक्त सजाद बाहर चला गया वो टीम खत्म हुई तो मेरा मैं चूंकि महकमा पुलिस नाल मेरा तलक है ठीक है लाले मुझसे मेरी सर्विस ही उत्थे मैं वालीबॉल नेट जिस तरह जुस्तजू होती है बंदा जिस चीज़ का शौक होता है तलाश करता कितने हो रही है गेम तलाश करता हूँ वो साढ़े थाने की बैक साइड से एक नैट लगता सी उत्थे मैं जाना शुरू किया तो अजकल बड़ा रूझ हासिल किया इरफान शाह सी नटमैन सपराव वाला लाले मुझसे उन्होंने राय सी ठीक है वो मेरी दोस्ती भी बन गई तो चूंकि टीम भी इकट्ठी तो वो मैं जाना आना शुरू किया ठीक है तो मेरा तलक बनया उस टाइम साढ़े जिले की तकरीबन सब तो अच्छी टीम सी धरूड़ के वाली सैयद नदीम शाह ते अब्दुल महमूद धरूड़ के वाले जेड़ा शेरी विड़ैच है अपना शमरेज आजम धरूड़ के वाला सीनियर टीम सी जेड़ा अब्दुल महमूद है ये शमरेज आजम का चचा सी उन्होंने मैं इतफाक हुआ तो वह टीम असी फिर तकरीबन तीन चार जो जिले ने गुजरांवाला जेलम मंडी बावलदीन गुजरात ये असी तकरीबन 90% टूरनामेंट असी फाइनल खेडते सी जिन्हां चों तकरीबन असी जित जांदे सी या फाइनल हार गए या जित गए तो इस तरह ही साड़ी टीम सी
ਉਹ ਫਿਰ ਉਹ ਖਿਲਾੜੀ ਉਹਦੇ ਵਿੱਚ ਧਰੂੜਕਿਆਂ ਵਾਲੇ ਜਿਹੜੇ ਅਬਦ ਮਹਿਮੂਦ ਅਤੇ ਸੈਯਦ ਨਦੀਮ ਸ਼ਾਹ ਉਹ ਵੀ ਬਾਹਰ ਚਲੇ ਗਏ ਅਤੇ ਜਿਹਦੇ ਵਿੱਚ ਸ਼ਹਜ਼ਾਦ ਵੜੈਚ ਹੈ ਜਿਹੜਾ ਚਕੋੜੀ ਬੱਖੂ ਵਾਲਾ ਉਹ ਵੀ ਸਾਡੀ ਟੀਮ ਦਾ ਹਿੱਸਾ ਸੀ ਠੀਕ ਹੈ ਇਹ ਸੈਯਦ ਇਰਫਾਨ ਸ਼ਾਹ ਵੀ ਬਾਹਰ ਤੁਰ ਗਏ ਮੈਂ ਚੂੰਕਿ ਸਰਵਿਸ ਕਰਦਾ ਮੈਂ ਤਾਂ ਫਿਰ ਇੱਥੇ ਹੀ ਰਹਿਣਾ ਸੀ ਉਹ ਫਿਰ ਸਾਡੀ ਉਸ ਤੋਂ ਬਾਅਦ ਟੀਮ ਥੋੜ੍ਹੀ ਜਿਹੀ ਇੰਪਰੂਵ ਹੋਈ ਅਤੇ ਮੇਰਾ ਤਲਕ ਉਸੇ ਦੌਰਾਨ ਹੀ ਅਹਿਮਦ ਮਹਿਮੂਦ ਕੱਕੇ ਵਾਲਾ ਸੀ ਉਹਦੇ ਨਾਲ ਮੇਰਾ ਤਲਕ ਬਣਿਆ ਨਵੀਦ ਭੁੱਟੇ ਨਾਲ ਬਣਿਆ ਉਹ ਮੇਰਾ ਉਹਨਾਂ ਨਾਲ ਯਰਾਨਾ ਵੀ ਸੀ ਅਤੇ ਉਹਨਾਂ ਦੀ ਵਜ੍ਹਾ ਤੋਂ ਜਿਹੜੀ ਅਸਲ ਜੈਨੂਇਨ ਬਾਤ ਹੈ ਮੈਂ ਹੋ ਸਕਦਾ ਮੈਨੂੰ ਇਤਨਾ ਮੌਕਾ ਨਾ ਮਿਲਦਾ ਲੇਕਿਨ ਉਹਨਾਂ ਦੀ ਵਜ੍ਹਾ ਤੋਂ ਮੈਨੂੰ ਜਿਹੜਾ ਨਾ ਮਜ਼ਰ ਰੈਂਬੋ ਅਤੇ ਅਹਿਮਦ ਮਹਿਮੂਦ ਅਤੇ ਨਵੀਦ ਭੁੱਟਾ ਇਹਨਾਂ ਦੀ ਵਜ੍ਹਾ ਤੋਂ ਮੈਂ ਜਿਹੜੇ ਇਸ ਮੁਲਕ ਦੇ ਵਾਲੀਬਾਲ ਦੇ ਲੀਜੈਂਡ ਖਿਲਾੜੀ ਨੇ ਇੱਥੋਂ ਮਤਲਬ ਮੀਆਂਵਾਲੀ ਤੋਂ ਲੈ ਕੇ ਖੁਸ਼ਾਬ ਬੱਖਰ ਸਰਗੋਦਾ ਫਿਰ ਅੱਲਾਹ ਤਾਲਾ ਨੇ ਐਸਾ ਵੀ ਵਕਤ ਲਿਆਂਦਾ ਕਿ ਕੋਈ ਐਸਾ ਖਿਲਾੜੀ ਨਹੀਂ ਹੈ ਕਿ ਜਿਹਦੇ ਮੈਂ ਮੁਹਾਲਫ ਨਾ ਖੇਡਿਆ ਵਾਂ ਜਾਂ ਜਿਹਦੀ ਟੀਮ ਵਿੱਚ ਨਾ ਖੇਡਿਆ ਵਾਂ ਠੀਕ ਹੈ ਚਲੋ ਟੀਮ ਵਿੱਚ ਤਾਂ ਨਹੀਂ ਉਹ ਕਹਿ ਸਕਦੇ ਲੇਕਿਨ ਮੁਹਾਲਫ ਮੈਂ ਤਕਰੀਬਨ ਸਾਰਿਆਂ ਖਿਲਾੜੀਆਂ ਦੇ ਮੈਨੂੰ ਇਹ ਸ਼ਰਫ ਹਾਸਲ ਹੋਇਆ ਕਿਉਂਕਿ ਮੇਰੀ ਇੰਨੀ ਗੇਮ ਨਹੀਂ ਸੀ ਠੀਕ ਹੈ ਲੇਕਿਨ ਮੈਨੂੰ ਅੱਲਾਹ ਤਾਲਾ ਨੇ ਮਿਹਰਬਾਨੀ ਕੀਤੀ ਇਹਨਾਂ ਦੋਸਤਾਂ ਦੀ ਵਜ੍ਹਾ ਤੋਂ ਕਿਉਂਕਿ ਮੈਰਿਟ ਵੀ ਥੋੜ੍ਹਾ ਬਹੁਤਾ ਤਾਂ ਹੁੰਦਾ ਹੀ ਹੈ ਬੰਦਾ ਖੇਡ ਸਕਦਾ ਹੋਵੇ ਤਾਂ ਹੀ ਟੀਮ 'ਚ ਜਗ੍ਹਾ ਮਿਲਦੀ ਬਿਲਕੁਲ ਬਿਲਕੁਲ ਲੇਕਿਨ ਉਸ ਲਿਹਾਜ਼ ਦਾ ਮੈਂ ਅੱਜ ਵੀ ਕਹਿੰਦਾ ਕਿ ਮੈਂ ਆਪਣੇ ਆਪ ਨੂੰ ਉਸ ਲਿਹਾਜ਼ ਦਾ ਖਿਲਾੜੀ ਨਹੀਂ ਸੀ ਸਮਝਦਾ ਜਿਸ ਲੈਵਲ ਦੀਆਂ ਟੀਮਾਂ 'ਚ ਮੈਂ ਖੇਡਿਆ ਅਤੇ ਬਹੁਤ ਜ਼ਿਆਦਾ ਖੇਡਿਆ ਠੀਕ ਹੋ ਗਿਆ ਬਾਕੀ ਰਹਿ ਗਈ ਜੀ ਅੱਜ ਕੱਲ੍ਹ ਦਾ ਜਿਹੜਾ ਵਾਲੀਬਾਲ ਹੈ ਉਹਦੇ 'ਤੇ ਥੋੜ੍ਹੀ ਜਿਹੀ ਜ਼ਰਾ ਚਲੋ ਰੋਸ਼ਨੀ ਠੀਕ ਹੈ ਮੁੰਡੇ ਹੁਣ ਖੇਡਦੇ ਨੇ ਲੋਕ ਇਹਨਾਂ ਨੂੰ ਪਸੰਦ ਵੀ ਬੜਾ ਕਰਦੇ ਨੇ ਇਨਾਮ ਕਰਾਮ ਵੀ ਇਹਨਾਂ ਨੂੰ ਬਹੁਤ ਹੁੰਦਾ ਹੈ ਅੱਲਾਹ ਤਾਲਾ ਦੀ ਇਹ ਮਿਹਰਬਾਨੀ ਹੁੰਦੀ ਹੈ ਜਿਸ ਤਰ੍ਹਾਂ ਸਮੈਸ਼ਰ ਨੇ ਜਿਹਾ ਵਕਤ ਨਾਲ ਤਬਦੀਲੀ ਆਈ ਵਕਤ ਨਾਲ ਤਬਦੀਲੀ ਉਹ ਨਾ ਜ਼ਮਾਨਾ ਹੋਰ ਸੀ ਨਿਜ਼ਾਮ ਹੋਰ ਸੀ ਹੁਣ ਇਹ ਵੇਖ ਕੇ ਕਈ ਚੀਜ਼ਾਂ ਆ ਗਈਆਂ ਨੇ ਅਸੀਂ ਇਹ ਗੱਲ ਕਰ ਰਹੇ ਸੀ ਪਹਿਲੇ ਪਏ ਅਗੇ ਸਾਹਿਬ ਨਾਲ ਕਿ ਉਹ ਚੌਕੇ ਕ੍ਰਿਕਟ ਦੇ ਨਾਲ ਮੈਨੂੰ ਮਿਸਾਲ ਦਿੱਤੀ ਮੇਰੀ ਫੀਲਡ ਕ੍ਰਿਕਟ ਹੈ ਤਾਂ ਕਹਿ ਰਹੇ ਵਾ ਕ੍ਰਿਕਟ 'ਚ ਵੇਖ ਲਓ ਕਿਤਨੀ ਤੇਜ਼ੀ ਆ ਗਈ T10 ਹੋ ਗਿਆ T20 ਹੋ ਗਿਆ ਛੱਕੇ ਛੱਕੇ ਲੱਗਦੇ ਨੇ ਪਹਿਲਾਂ ਚੀਜ਼ਾਂ ਨਹੀਂ ਆਈਆਂ ਇਸ ਤਰ੍ਹਾਂ ਵਾਲੀਬਾਲ ਜੋ ਸਮੈਸ਼ਰ ਜਿਹੜੇ ਨੇ ਉਹ ਛੱਕਿਆਂ ਦੇ ਹਿਸਾਬ ਹੋ ਗਿਆ ਵੈ ਕਿ ਬਹੁਤ ਜ਼ਿਆਦਾ ਉਹਨਾਂ ਦਾ ਰੋਲ ਹੋ ਗਿਆ ਹਾਂਜੀ ਉਹ ਮੈਂ ਥੋੜ੍ਹੀ ਜਿਹਾ ਨਹੀਂ ਉਹ ਦੇਖੋ ਨਾ ਕੋਈ ਵੀ ਜਿਹੜੀ ਗੇਮ ਹੈ ਨਾ ਹਾਂਜੀ ਉਹਦੀ ਇੱਕ ਬੇਸ ਹੁੰਦੀ ਉਹਦੀ ਅਸਲ ਇੱਕ ਖੂਬਸੂਰਤੀ ਹੁੰਦੀ ਬਿਲਕੁਲ ਉਹਨੂੰ ਕੱਟ ਕੀਤਿਆਂ ਅਤੇ ਸ਼ਾਰਟ ਕੀਤਿਆਂ ਉਹ ਗੇਮ ਹੈ ਜਿਹੜੀ ਅਗਰ ਉਹਦਾ ਖੂਬਸੂਰਤੀ ਤਾਂ ਕਹਿ ਸਕਦੇ ਹੋ ਥੋੜ੍ਹੇ ਉਹਦੇ ਚਾਰਮ ਬਣਦਾ ਲੇਕਿਨ ਗੇਮ ਹੈ ਜਿਹੜੀ ਅਸਲ ਉਹਦੀ ਉਹ ਸ਼ਕਲ ਨਹੀਂ ਰਹਿੰਦੀ ਯਾਨੀ ਕਹਿ ਲਓ ਇੱਕ ਨੈਚੁਰਲ ਬਿਊਟੀ ਹੈ ਇੱਕ ਮੇਕਅਪ ਨਾਲ ਹਾਂ ਇਹ ਮੇਕਅਪ ਨਾਲ ਹੈ ਅਸਲ ਜਿਹੜੀ ਜੀ ਨੈਚੁਰਲ ਖੂਬਸੂਰਤੀ ਹੈ ਨਾ ਉਹ ਮੈਂ ਖਿਲਾੜੀ ਖੇਡਦੇ ਵੇਖੇ ਨੇ ਉਸ ਵਕਤ ਖੇਡਿਆ ਵੀ ਹਾਂ ਨਾਈਟ ਨੱਟ ਦੀ ਹਾਈਟ ਹੁੰਦੀ ਸੀ ਮੇਰਾ ਤਕਰੀਬਨ ਕੱਦ ਹੈ 5'10" ਜੀ ਜੀ ਅਤੇ ਮੈਂ ਜੋ ਹੱਥ ਖੜਾ ਕਰਦਾ ਸੀ ਅਤੇ ਐਤਨਾ ਮੇਰੇ ਹੱਥ ਤੋਂ ਉੱਤੇ ਹੁੰਦਾ ਸੀ ਨੱਟ ਠੀਕ ਹੈ ਅਤੇ ਉਸ ਵਕਤ ਮੋਹਤਰਮ ਰਿਆਜ਼ ਕਲਿਆਰ ਸਾਹਿਬ ਨੇ ਉਹ ਮੇਰਾ ਇੰਨੀ ਕਹਿ ਲਓ ਸੱਜੇ ਗੈਪ ਦਾ ਫੇਵਰੇਟ ਖਿਲਾੜੀ ਹੈ ਠੀਕ ਹੈ ਉਹਨੂੰ ਮੈਂ ਖੇਡਦਿਆਂ ਵੇਖਿਆ ਉਹ ਮੇਰਾ ਇੱਕ ਜਿਸ ਤਰ੍ਹਾਂ ਆਈਡੀਅਲ ਨਹੀਂ ਹੁੰਦਾ ਬਾਕੀ ਸਾਰੇ ਖਿਲਾੜੀ ਮਾਸ਼ਾਅੱਲਾ ਆਪਣੀ ਆਪਣੀ ਜਗ੍ਹਾ 'ਤੇ ਇਲਤਾਫ ਮਲਾਹ ਸਾਹਿਬ ਨੇ ਜਿਹੜੀਆਂ ਬੈਕਾਂ ਸਨ ਇਲਤਾਫ ਮਲਾਹ ਦੀਆਂ ਜਾਂ ਇਕਬਾਲ ਪਿਪਲਾ ਦੀਆਂ ਬੈਕਾਂ ਸਨ ਉਹ ਕਿਆ ਬਾਤ ਹੈ ਦੋ ਹੱਥ ਖੇਡਦੇ ਸੀ ਅਤੇ ਮਤਲਬ ਅੱਧਾ ਅੱਧਾ ਘੰਟਾ ਉਹ ਸਾਰੇ ਗਰਾਊਂਡ 'ਚੋਂ ਬਾਲ ਮਾਰਦੇ ਸੀ ਹੁਣ ਉਹ ਟ੍ਰੈਂਡ ਨਹੀਂ ਹੈ ਉਸ ਤੋਂ ਬਾਅਦ ਮੈਂ ਅਸਲ ਜਿਹੜੀ ਗੱਲ ਦੱਸਣਾ ਚਾਹੁੰਦਾ ਸੀ ਕਿ ਰਿਆਜ਼ ਕਲਿਆਰ ਸੱਜਾ ਗੈਪ ਖੇਡਿਆ ਫਿਰ ਚੂੰਕਿ ਅਸਜਦ ਬੈਠੇ ਹੈ ਕੋਲੇ ਵੀ ਬੈਠੇ ਹੈ ਹੁਣ ਇਹ ਅਗਰ ਕੋਲੇ ਨਾ ਹੁੰਦਾ ਤਾਂ ਮੈਂ ਗੱਲ ਕਰਦਾ ਤਾਂ ਅੱਛੀ ਸੀ ਰਿਆਜ਼ ਕਲਿਆਰ ਤੋਂ ਬਾਅਦ ਅਗਰ ਮੈਨੂੰ ਸੱਜੇ ਗੈਪ 'ਚ ਕੋਈ ਥੋੜ੍ਹੀ ਜਿਹੀ ਝਲਕ ਨਜ਼ਰ ਆਈ ਹੈ ਨਾ ਉਹਦੇ ਬਰਾਬਰ ਤਾਂ ਮੈਂ ਨਹੀਂ ਕਹਿ ਸਕਦਾ ਛੋਟਾ ਭਾਈ ਵੀ ਹੈ ਲਾਡਾਲਾ ਵੀ ਬੜਾ ਅਤੇ ਚੂੰਕਿ ਇਹਦੀ ਇੰਪਰੂਵਮੈਂਟ ਵੀ ਅਸਜਦ ਨੇ ਮਤਲਬ ਹੈ ਉਹ ਠੀਕ ਹੈ ਅੱਲਾਹ ਤਾਲਾ ਨੇ ਫਿਰ ਅੱਗੇ ਚਲੋ ਇਹਨੂੰ ਬੜਾ ਰੂਈ ਦਿੱਤਾ ਬਿਲਕੁਲ ਜਿਹੜੀ ਝਲਕ ਹੈ ਨਾ ਰਿਆਜ਼ ਕਲਿਆਰ ਦੀ ਉਹ ਸੱਜੇ ਗੈਪ 'ਚ ਮੈਨੂੰ ਸਿਰਫ ਇਹਦੀ ਨਜ਼ਰ ਆਈ ਅਸਜਦ 'ਚ ਠੀਕ ਉਹ ਜਿਹੜੇ ਦੋ ਖਿਲਾੜੀ ਛੱਡ ਕੇ ਉਸ ਤੋਂ ਬਾਅਦ ਛੋਟਾ ਮੁਹੰਮਦ ਖਾਨ ਉਛਾਲੀ ਵਾਲਾ ਫਿਰ ਅਸਜਦ 'ਚ ਥੋੜ੍ਹੀ ਜਿਹੀ ਝਲਕ ਨਜ਼ਰ ਆਈ ਨਹੀਂ ਕਿ ਫਿਰ ਚਲੋ ਜਿਹੜੇ ਹੁਣ ਖੇਡਦੇ ਨੇ ਕਿਸੇ ਨੂੰ ਬੰਦਾ ਕਹਿ ਨਹੀਂ ਸਕਦਾ ਕਿਉਂਕਿ ਅੱਜ ਕੱਲ੍ਹ ਆਵਾਮ ਹੈ ਜਿਹੜੀ ਸਮੈਸ਼ਰ ਨੂੰ ਪਸੰਦ ਕਰਦੀ ਅਤੇ ਉਹ ਅਸੀਂ ਗੇਮ ਨੂੰ ਜਿੰਨਾ ਅਸੀਂ ਉਹ ਗੇਮ ਵੇਖਿਆ ਸੀ ਥੋੜ੍ਹੀ ਜਿਹਾ ਨਾ ਸਾਡਾ ਨੁਕਤਾ ਨਜ਼ਰ ਅਸੀਂ ਗੇਮ ਨੂੰ ਹੋਰ ਨਜ਼ਰ ਨਾਲ ਵੇਖਦੇ ਹਾਂ ਠੀਕ ਹੈ ਫਿਰ ਜਿਹੜੇ ਨਾਂ ਨੇ ਇਹ ਜਿਹੜੇ ਅੱਜ ਕੱਲ੍ਹ ਦੇ ਨਾਂ ਨੇ ਇਹ ਤਾਂ ਸਾਰੀ ਪਬਲਿਕ ਜਾਣਦੀ ਹੈ ਲੇਕਿਨ ਤੁਸੀਂ ਯਕੀਨ ਕਰੋ ਉਹ ਮੈਂ ਬੈਕਾਂ ਵੇਖੀਆਂ ਨੇ ਜ਼ਫਰੁੱਲਾ ਸਖਾਵਤ ਸ਼ਾਹ ਹਰੀ ਸ਼ਾਹ ਵਲੀ ਹਰੀ ਇਲਤਾਫ ਰੋਡੀ ਵਾਲਾ ਮਕਬੂਲ ਖਾਨ ਅਤੇ ਉਹਨਾਂ ਦਾ ਇੱਕ ਸਟਾਈਲ ਹੀ ਹੋਰ ਹੁੰਦਾ ਸੀ ਬਾਲ ਦਾ ਖੇਡਣ ਦਾ ਯਾਨੀ ਇਹ ਪੁਰਾਣੇ ਪਲੇਅਰ ਨੇ ਲੈਜੈਂਡ ਨੇ ਆਪਣੇ ਦੌਰ ਦੇ ਵੱਡੇ ਖਿਲਾੜੀ ਨੇ ਇਹ ਇਹਨਾਂ ਦੇ ਨਾਲ ਦਾ ਫਿਰ ਪਰਤ ਖਿਲਾੜੀ ਹੈ ਜਿਹੜਾ ਉਹ ਨਹੀਂ ਵੇਖਿਆ ਲੇਕਿਨ ਇਹ ਵੇਖ ਕੇ ਅਹਿਮਦ ਸੈਨ ਪੱਟੀ ਹਰੀ ਨੇ ਬੈਕਾਂ ਪਰਵੇਜ਼ ਬਲੋਚ ਹਰੀਏ ਜਿਹੜਾ ਕੋਈ ਅੱਜ ਕੱਲ੍ਹ ਜਿਹੜੀ ਬੈਕ ਜਿਹੜੀ ਇਹ ਸਾਬਕਾ ਦੌਰ 'ਚ ਬੈਕ ਖੇਡੀ ਹੈ ਆਪਣਾ
जिहड़े नूर साहब ने, ठीक है, नूर साहब जिहड़ा उह इहनां दा काफ़ी हद तक ना पुराणियां खिलाड़ियां नाल इहनां दा ऐ सी। हुण जिहड़ा कमालुद्दीन गुजर है, माशाअल्लाह अल्लाह ताला ने इहनूं बड़ा रूज दित्ता है, लेकिन इह जे पिछले दौर च खिलाड़ी हुंदा तां शायद इह सभ नूं क्रॉस करदा, लेकिन अज वी लेकिन वह जो पुराने खिलाड़ी असं पुराने वालीबाल की गल करने ना वो इन्ह खिलाड़ियों वाजिया तौर पर मैं दसना कि चलक नहीं नजर आती। ठीक है, उन आवाम बड़ा पसंद करती, फुर्तीले भी बड़े ने, बहुत अच्छी गेम करते हैं, लेकिन वो जो वालीबाल की असल खूबसूरती है वो नहीं है। नहीं, वो बड़ी क्लासिकल गेम है, बड़ी क्लासिकल। ठीक है, कि असल देखो ना उस टाइम बंद मिजाज बड़ा ठंडा सी, लोगों को टाइम होता सी, बंदे पैदल चल के जाते सी, उन चीज़ा नहीं है। हाँ जी, उदे विच ये होंदा सी कि जिहड़ियां टीमां ने ना वो असी जितना चिर खेडे हाँ असी अगर किसी की तरफ दावत नामे ते गए हाँ तो उत्थे जाके असी गेम नू असी गेम उत्थे अपने वास्ते खेडे हाँ, असी उत्थे जिते हाँ अपने वास्ते जिते हाँ, साड़ी अड़ फस हुंदी सी, असी साड़ी मुखालफत हुंदी सी, साड़े ज़हन च हुंदा सी फलाने खिलाड़ी कोलों असी नहीं हारना, किसी सूरत नहीं हारना, चलो हार जात विच ही हुंदी है, मतलब हार भी बड़ी वेखी है, असजद कोलों असी दो त्रै वारी बड़ी बुरी तरह हारे हाँ, जिते भी इहदे कोल बड़ी वारी आ, लेकिन ये तो सारा चलता रहिंदा है। तो हूँ खिलाड़ी ने जिहड़े जो जित हारदा तसवर भी ये हुण सारे खिलाड़ियों असजद मूँह ते बैठे है, तो ये अच्छी गल नहीं लगन रही सारे मेरे छोटे भाई ने महसूस करन दे वालीबाल वाले, लेकिन ये गल जिहड़ी है वो तो है कि हुण जित हार वास्ते नहीं खेडदे खिलाड़ी ਤੁਹਾਡੀ ਗੇਮ ਅੱਛੀ ਸੀ ਮਾਸ਼ਾਅੱਲਾ, ਤਾਂ ਹੀ ਉਹਨਾਂ 'ਚ ਖੇਡਦੇ ਰਹੇ, ਕਿਉਂਕਿ ਅਸੀਂ ਵੀ ਸਪੋਰਟਸਮੈਨ ਆ, ਖਿਲਾੜੀ ਹਾਂ, ਸਮਝ ਨਹੀਂ ਆ ਕਿਸੇ ਟੀਮ ਦਾ ਬੰਦਾ ਹਿੱਸਾ ਤਾਂ ਹੀ ਹੋ ਸਕਦਾ ਵੈ, ਕਿਉਂਕਿ ਉਸ ਟਾਈਮ ਜਿਹੜੀ ਗੇਮ ਕਾਫੀ ਟਫ ਹੈ ਅਤੇ ਉਹਦੇ ਵਜ੍ਹਾ ਹਰ ਬੰਦਾ ਖੇਡ ਵੀ ਨਹੀਂ ਸਕਦਾ ਹਾ। ਅਤੇ ਇਹ ਦੱਸੋ ਉਸ ਤੋਂ ਇਲਾਵਾ ਜਿਹੜੇ ਇਲਾਕਾ ਸਾਡਾ ਮਿਰਦਾ ਤਾਰ ਹੈ, ਇਹ ਤੁਹਾਡਾ ਨਾਲ ਚਕੋੜੀ ਹੈ, ਗੁਲਵਾਣਾ ਹੈ, ਠੀਕ ਹੈ, ਹੋਰ ਹੈ, ਨਿਗੜੀ ਹੈ, ਆਸ ਪਾਸ ਦੇ ਗਾਉਂ ਨੇ, ਹਾਂਜੀ, ਇਹਨਾਂ ਦੇ ਜਿਹੜੇ ਪਲੇਅਰ ਹੈ ਪੁਰਾਣੇ ਜਿਹੜੇ 80s ਦੇ 90s ਦੇ ਕਹਿ ਰਹੇ ਤੁਹਾਡੇ ਦੌਰ ਦੇ ਜਾਂ ਤੁਹਾਡੇ ਦੇ ਪਹਿਲਾਂ ਜਿਹੜੇ ਉਹ ਕਿਹੜੇ ਉਹਨਾਂ ਦੇ ਵਾਲਾਂ ਦੱਸੋ ਦਾ ਉਹਨਾਂ ਜ਼ਿਕਰ ਵੀ ਹੋ ਜਾਏ ਉਹਦੇ ਵਿੱਚ ਇਹ ਕਾਫੀ ਦੁਨੀਆ ਤਾਂ ਨਹੀਂ ਮੌਜੂਦ ਆਉਣ ਲਈ ਨਹੀਂ ਉਹਦੇ ਵਿੱਚ ਇਹ ਕਿ ਸਾਡਾ ਨੇ ਜਿਹੜਾ ਏਰੀਆ ਇਹ ਜਿਨ੍ਹਾਂ ਪਿੰਡਾਂ ਦਾ ਤੁਸੀਂ ਗੱਲ ਕੀਤੀ ਹੈ ਇਹਦੇ ਵਿੱਚ ਪਹਿਲਾਂ ਸਾਡੇ ਤੋਂ ਖਿਲਾੜੀ ਖੇਡਦੇ ਸੀ ਜੀ ਜੀ ਲੇਕਿਨ ਮੈਂ ਜਿਹੜੇ ਮੈਂ ਖਿਲਾੜੀ ਵੇਖੇ ਨੇ ਨਾ ਜੀ ਜੀ ਉਹਦੇ ਵਿੱਚ ਜਿਹੜੀ ਸਾਡੀ ਟੀਮ ਇਹ ਜਿਹੜੀ ਮੈਂ ਟੀਮ ਦਾ ਜ਼ਿਕਰ ਕੀਤਾ ਹੈ ਨਾ ਸਜਾਦ ਰੰਦੇ ਵਾਲੀ ਜੀ ਜੀ ਉਹਦੇ ਵਿੱਚ ਜਿਤਨਾ ਅਰੂਜ ਇਹ ਉਸ ਟੀਮ ਨੇ ਹਾਸਲ ਕੀਤਾ ਹੈ ਉਸ ਤੋਂ ਬਾਅਦ ਉਸ ਤੋਂ ਬਾਹਲਾ ਅਰੂਜ ਹਾਸਲ ਕੀਤਾ ਸ਼ਾਹੀਨ ਨੇ ਠੀਕ ਲੋਕਲ ਲੇਕਿਨ ਉਸ ਤੋਂ ਪਹਿਲਾਂ ਮੇਰਾ ਨਹੀਂ ਖਿਆਲ ਕਿ ਮਲਵਾਣਿਆਂ ਦੀ ਟੀਮ ਨੇ ਇੰਨਾ ਅਰੂਜ ਹਾਸਲ ਕੀਤਾ ਹੋਵੇ ਉਹਨਾਂ ਨੇ ਫਿਦਾ ਸ਼ਾਹਰੀ ਅੱਛਾ ਖੇਡਦੇ ਸੀ ਵਾਲੀਬਾਲ ਇੱਕ ਸ਼ਫਕਤ ਸੀ ਮਲਵਾਣਿਆਂ ਦਾ ਉਹ ਸਾਡੇ ਤੋਂ ਪਹਿਲਾਂ ਖੇਡਦੇ ਸੀ ਅੱਛਾ ਖੇਡਦੇ ਸੀ ਲੇਕਿਨ ਹੁਣ ਚਿੰਬਰ ਹੈ ਸਾਡੇ ਨਾਲ ਉੱਥੇ ਵੀ ਜਿਹੜਾ ਉਹਨਾਂ ਦੀ ਟੀਮ ਨੇ ਵੀ ਅਰੂਜ ਜਿਹੜੀ ਸਾਡੇ ਲੈਵਲ ਦੀ ਟੀਮ ਹੀ ਅਫਜ਼ਲ ਉਸ ਵੇਲੇ ਖੇਡਦਾ ਸੀ ਚਿੰਬਰ ਵਾਲਾ ਇਜਾਜ਼ ਸੀ ਅੱਲਾਹ ਤਾਲਾ ਉਹਦੀ ਜਨਤਾ 'ਚ ਕਰ ਕਰੇ ਫੌਤ ਹੋ ਗਿਆ ਨਾ ਉਹ ਖੇਡਦੇ ਸੀ ਅਤੇ ਇਸ ਤੋਂ ਇਲਾਵਾ ਤਾਂ ਮੈਂ ਨਹੀਂ ਸੁਣਿਆ ਕੋਈ ਕਿਉਂ ਅਸਜਦ ਕੋਈ ਉਸ ਤੋਂ ਪਹਿਲਾਂ ਕਿ ਇਸ ਲੈਵਲ ਦਾ ਕੋਈ ਖੇਡਿਆ ਹੋਵੇ ਉਹ ਨੈਟ 'ਤੇ ਪਹਿਲਾਂ ਵੀ ਲੱਗਦੇ ਸੀ ਖੇਡਦੇ ਸੀ ਸਖਾਵਤ ਸੀ ਇਕਬਾਲ ਸੀ ਠੀਕ ਹੈ ਤੇ ਉਹਦੇ ਨਾਲ ਛੱਤਾ ਵੀ ਸੀ ਛੱਤਾ ਵੀ ਛੱਤੇ ਵਿੱਚ ਅਗੂ ਪੁਮੇ ਨੇ ਫਿਰ ਬੜਾ ਰੂਜ ਹਾਸਲ ਕੀਤਾ ਤੇ ਭਾਊ ਵਾਲੇ ਜਿਹੜੇ ਦੋ ਖਿਲਾੜੀ ਨੇ ਨਾ ਜੀ ਜੀ ਮਾਸ਼ਾਅੱਲਾ ਪਿੱਛੋਂ ਭਾਈ ਖਲੀਲ ਨੇ ਵਾਸਤੇ ਬੜੀ ਐਫਰਟ ਕੀਤੀ ਟੀਮ ਵੀ ਉਹਨਾਂ ਬੜੀ ਰਲਕਾਈ ਹੈ ਲੇਕਿਨ ਅੱਛਾ ਖਿਲਾੜੀ ਨਾ ਹੋਣਾ ਜਾਂ ਅੱਛਾ ਖਿਲਾੜੀ ਨਾ ਲੱਭਣਾ ਉਹ ਇਕਲਿਆਂ ਦਾ ਗੱਲ ਹੁੰਦੀ ਹੈ ਕੋਸ਼ਿਸ਼ ਕੀਤੀ ਕੋਸ਼ਿਸ਼ ਉਹਨਾਂ ਉਹਨਾਂ ਆਪਣਾ ਨਾਂ ਰੱਖਿਆ ਵਾਲੀਬਾਲ ਵਿੱਚ ਠੀਕ ਹੋ ਗਿਆ ਤੇ ਉਸ ਤੋਂ ਪਹਿਲਾਂ ਜਿਹੜੇ ਉਹਨਾਂ ਕੋਲ ਦੋ ਖਿਲਾੜੀ ਸੀ ਨਾ ਸਖਾਵਤ ਅਤੇ ਭਾਈ ਇਕਬਾਲ ਉਹ ਮਤਲਬ ਅੱਛੀਆਂ ਖਿਲਾੜੀਆਂ ਵਿੱਚ ਇਹ ਉਹਨਾਂ ਨੂੰ ਤਮਾਮ ਵਾਲੀਬਾਲ ਵਾਲੇ ਲੋਕ ਜਾਣਦੇ ਨੇ ਬਿਹਤਰ ਹੋ ਗਿਆ ਠੀਕ ਹੈ ਤੇ ਇਸ ਤੋਂ ਇਲਾਵਾ ਮਿਆਣਾ ਚੱਕ ਜਿਹੜਾ ਬਰਗੜਾਮ ਹੈ ਜੀ ਮਿਆਣਾ ਚੱਕ ਬਰਗੜਾ ਕਾਫੀ ਨਾਮ ਹੈ ਹਾਂ ਜੀ ਪਹਿਲਾਂ ਬੜਾ ਬੜਾ ਉਸ ਤੋਂ ਪਹਿਲਾਂ ਮਿਆਣੇ ਚੱਕ ਦਾ ਵੀ ਉਹ ਜਿਹੜੀ ਮਰਜ ਕੀਤੀ ਹੈ ਉਹਦੇ ਵਿੱਚ ਇਹ ਹੈ ਜੇ ਮੈਂ ਕਿ ਕਹਾਂਦਾ ਕਿ ਉਹਨਾਂ ਲੈਵਲ ਨਹੀਂ ਸੀ ਇਹਦੇ ਵਿੱਚ ਕੋਈ ਲੋਕ ਨਾਰਾਜ਼ ਵੀ ਹੋਣਦੇ ਲੇਕਿਨ ਜੋ ਮਿਆਣੇ ਚੱਕ ਦਾ ਹੁਣ ਲੈਵਲ ਹੈ ਨਾ
ਮੀਆਂ ਕਾਸ਼ਫ ਦੇ ਦੌਰ ਦਾ ਉਹ ਮੈਂ ਨਹੀਂ ਚੱਕਦਾ ਪਹਿਲਾਂ ਲੈਵਲ ਮੈਂ ਤੇ ਨਹੀਂ ਵੇਖਿਆ ਸ਼ਾਇਦ ਜਿਹੜੇ ਹੈ ਤੇ ਮੇਰੇ ਨਹੀਂ ਨੋਟਸ ਠੀਕ ਹੈ ਨਹੀਂ ਉਹ ਤੇ ਰਾਏ ਜੇ ਕੋਈ ਦੇਖਿਆ ਬੰਦੇ ਉਹੀ ਗੱਲ ਕਰਨੀ ਹੈ ਜੀ ਮੈਂ ਜੋ ਦੇਖਿਆ ਉਹਦੇ ਉਸ ਤੋਂ ਪਹਿਲਾਂ ਮੈਂ ਨਹੀਂ ਚੱਕ ਹਾਂ ਟੀਮ ਉਹਨਾਂ ਦੀ ਸ਼ੁਰੂ ਤੋਂ ਹੈ ਅੱਛਾ ਖੇਡਦੇ ਸੀ ਸਾਡੇ ਨਾਲ ਵੀ ਉਹਨਾਂ ਦੇ ਬੜੇ ਮੁਕਾਬਲੇ ਹੋਏ ਨੇ ਔਰ ਅੱਛੇ ਮੁਕਾਬਲੇ ਹੋਏ ਨੇ ਲੇਕਿਨ ਜੋ ਉਹਨਾਂ ਦਾ ਸਟੇਟਸ ਬਾਅਦ 'ਚ ਬਣਿਆ ਨਾ ਮੀਆਂ ਕਾਸ਼ਫ ਦੇ ਦੌਰ 'ਚ ਆ ਕੇ ਉਹ ਪਹਿਲਾਂ ਨਹੀਂ ਸੀ ਮੈਂ ਨਹੀਂ ਚੱਕਦਾ ਲੈਵਲ ਮੋਹਰੀ ਦੀ ਬੜੀ ਅੱਛੀ ਟੀਮ ਹੈ ਲੇਕਿਨ ਉਹਨਾਂ ਵੀ ਲੋਕਲੀ ਰਹੇ ਨੇ ਲੋਂਗੋ ਦੀ ਬੜੀ ਅੱਛੀ ਟੀਮ ਸੀ ਉਹਨਾਂ ਪਹਿਲਾਂ ਜਿਹੜੇ ਉਹਨਾਂ ਕੋਲ ਦੋ ਖਿਲਾੜੀ ਸੀ ਨਾ ਸਖਾਵਤ ਤੇ ਭਾਈ ਇਕਬਾਲ ਉਹ ਮਤਲਬ ਅੱਛੀਆਂ ਖਿਲਾੜੀਆਂ ਵਿੱਚ ਉਹਨਾਂ ਨੂੰ ਤਮਾਮ ਵਾਲੀਬਾਲ ਵਾਲੇ ਲੋਕ ਜਾਣਦੇ ਨੇ ਲੇਕਿਨ ਜੋ ਮਿਆਣਚੱਕ ਦਾ ਹੁਣ ਲੈਵਲ ਹੈ ਨਾ ਮੀਆਂ ਕਾਸ਼ਫ ਦੇ ਦੌਰ ਦਾ ਉਹ ਮਿਆਣਚੱਕ ਦਾ ਪਹਿਲਾਂ ਲੈਵਲ ਮੈਂ ਤੇ ਨਹੀਂ ਵੇਖਿਆ ਸ਼ਾਇਦ ਜਿਹੜੇ ਹੈ ਤੇ ਮੇਰੇ ਨਹੀਂ ਨੋਟਸ ਲੇਕਿਨ ਜੋ ਉਹਨਾਂ ਦਾ ਸਟੇਟਸ ਬਾਅਦ ਚ ਬਣਿਆ ਮੀਆਂ ਕਾਸ਼ਫ ਦੇ ਦੌਰ ਚ ਆ ਕੇ ਉਹ ਪਹਿਲਾਂ ਨਹੀਂ ਸੀ ਮੈਂ ਚੱਕਦਾ ਲੈਵਲ ਠੀਕ ਹੋ ਗਿਆ ਤੇ ਇਸ ਤੋਂ ਇਲਾਵਾ ਉਸ ਟਾਈਮ ਲੋਂਗੋ ਦੇ ਜਿਹੜੇ ਪਲੇਅਰ ਨੇ ਪੂਰੇ ਇਲਾਕੇ ਹਾਂਜੀ ਲੋਂਗੋ ਦੀ ਬੜੀ ਅੱਛੀ ਟੀਮ ਸੀ ਉਹਨਾਂ ਨਾਲ ਵੀ ਸਾਡੇ ਮੁਕਾਬਲੇ ਬੜੇ ਹੁੰਦੇ ਸੀ ਲੇਕਿਨ ਉਹ ਮੁੜੇ ਉਹਨਾਂ ਦੇ ਇੱਕ ਦੋ ਅੱਛੇ ਖੇਡਦੇ ਸੀ ਲੇਕਿਨ ਉਹਨਾਂ ਦੀ ਟੀਮ ਵੀ ਹੈ ਨਾ ਜਿਹੜੀ ਉਹ ਜ਼ਿਆਦਾ ਲੋਕਲ ਹੀ ਖੇਡੇ ਨੇ ਲੋਕਲ ਬੜਾ ਅੱਛਾ ਖੇਡਦੇ ਸੀ ਜਿਸ ਤਰ੍ਹਾਂ ਮੋਹਰੀ ਵਾਲੇ ਨੇ ਮੋਹਰੀ ਦੀ ਬੜੀ ਅੱਛੀ ਟੀਮ ਹੈ ਲੇਕਿਨ ਉਹਨਾਂ ਵੀ ਲੋਕਲ ਹੀ ਉਹ ਰਹੇ ਨੇ ਕੋਈ ਉਹਨਾਂ ਦਾ ਖਿਲਾੜੀ ਹੈ ਜਿਹੜਾ ਉਹ ਇਸ ਤਰ੍ਹਾਂ ਨਹੀਂ ਪਾਇਆ ਕਿ ਉਂਝ ਬਹੁਤ ਅੱਛੀ ਟੀਮ ਸੀ ਮਕਸਦ ਹੈ ਸਾਡੇ ਕੋਲੋਂ ਬੜੇ ਮੈਚ ਉਹਨਾਂ ਜਿੱਤੇ ਵੀ ਹੈ ਠੀਕ ਹੈ ਠੀਕ ਮੋਹਰੀ ਵਾਲਿਆਂ ਲੇਕਿਨ ਉਹਨਾਂ ਦਾ ਖਿਲਾੜੀ ਨੇ ਜਿਹੜੇ ਉਹ ਪਤਾ ਨਹੀਂ ਕੀ ਵਜ੍ਹਾ ਉਹਨਾਂ ਗੇਮ ਆਪਣੀ ਨੂੰ ਬਾਹਰ ਹੈ ਜਿਹੜਾ ਉਹ ਨਹੀਂ ਇਤਨਾ ਆਪਣਾ ਲੋਕਲ ਲੈਵਲ 'ਤੇ ਬਹੁਤ ਅੱਛਾ ਖੇਡੇ ਨੇ ਠੀਕ ਹੋ ਗਿਆ ਜੀ ਜੀ ਮਿੱਤਰ ਹੋ ਗਏ ਇਸ ਤੋਂ ਇਲਾਵਾ ਜਿਹੜਾ ਡਿੰਗਾ ਖਾਰੀਆਂ ਰੋਡ ਹੈ ਸਾਡਾ ਧੁਨੀ ਤੋਰੇ ਇਲਾਕਾ ਇਹਦੇ 'ਚ ਕੋਈ ਵਾਲੀਬਾਲ ਦੇ ਜਿਹੜੇ ਤੁਹਾਡੇ ਦੋਸਤ ਜੀ ਜੀ ਵਾਲੀਬਾਲ ਬੈਕਨਾਲੇ ਦੀ ਅੱਛੀ ਟੀਮ ਰਹੀ ਹੈ ਠੀਕ ਹੈ ਤੱਕੜ ਦੀ ਅੱਛੀ ਟੀਮ ਰਹੀ ਹੈ ਠੀਕ ਹੈ ਉਸ ਤੋਂ ਇਲਾਵਾ ਇੱਧਰ ਫਿਰ ਭਾਊ ਹੈ ਜ਼ਿਕਰ ਹੋ ਚੁੱਕਾ ਬਿਲਕੁਲ ਜੀ ਜੀ ਭਾਊ ਦਾ ਜ਼ਿਕਰ ਹੋ ਚੁੱਕਾ ਧੁਨੀ ਤੋਰੀਆ ਜਿਹੜਾ ਆਪਣਾ ਧੁਨੀ ਤੋਰੀਆ ਕੋਈ ਨਹੀਂ ਕੀਕੇ ਦੀ ਬਹੁਤ ਅੱਛੀ ਟੀਮ ਰਹੀ ਹੈ ਸਾਡਾ ਦੋਸਤ ਸੀ ਬੜਾ ਉਹਦਾ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ ਜ਼ੋਲਾ ਹੀ ਅੱਲਾਹ ਉਹਨੂੰ ਖੁਸ਼ ਰੱਖੇ ਕਿਰੇ ਬਾਹਰ ਉਹਨਾਂ ਦਾ ਜ਼ਿਕਰ ਹੈ ਉਹ ਮੌਲਵੀ ਰਾਉ ਸਾਹਿਬ ਨੇ ਕੀਤਾ ਹੈ ਅੱਛਾ ਭਾਈ ਰਾਉ ਉਹ ਸਾਡਾ ਜੀ ਉਹ ਸਾਡਾ ਬੜਾ ਪਿਆਰਾ ਦੋਸਤ ਹੈ ਸਾਡਾ ਭਾਈ ਹੈ ਤੇ ਸਾਡੀ ਉਹਦੀ ਸਾਰੀ ਉਮਰ ਇਕੱਠੇ ਹੀ ਲੰਘੀ ਹੈ ਵਾਲੀਬਾਲ ਵੀ ਜਿਹ 'ਚ ਅਸੀਂ ਬੜੇ ਇਕੱਠੇ ਰਹੇ ਹਾਂ ਤੇ ਰਲ ਕੇ ਵੀ ਖੇਡਦੇ ਨੇ ਇੱਕ ਦੂਜੇ ਦੇ ਮੁਹਾਲਫ ਵੀ ਖੇਡਦੇ ਨੇ ਦੋਸਤਾਨਾ ਅਸੀਂ ਸਾਡਾ ਉਸ ਤਰ੍ਹਾਂ ਹੀ ਰਿਹਾ ਠੀਕ ਹੋ ਗਿਆ ਤੇ ਵਾਲੀਬਾਲ ਦਾ ਜ਼ਿਕਰ ਇਸ ਖਾਰੀਆਂ ਤੋਂ ਲੈ ਕੇ ਡਿੰਗੇ ਵਿੱਚ ਹੋਵੇ ਤੇ ਇਹਦਾ ਜ਼ੋਲਾਈ ਦਾ ਜ਼ਿਕਰ ਨਾ ਹੋਵੇ ਤੇ ਵਾਲੀਬਾਲ ਅਧੂਰਾ ਰਹਿੰਦਾ ਠੀਕ ਹੋ ਕਿਉਂ ਮਸਜਿਦ ਇਸੇ ਤਰ੍ਹਾਂ ਜਿਸ ਤਰ੍ਹਾਂ ਹੁਣ ਅਮਰਾ ਅਮਰਾ ਜਿਹੜਾ ਇਹ ਵਾਲੀਬਾਲ ਦਾ ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਖੋੜੀ ਆਲਮ ਤੇ ਮਲਵਾਣਾ ਜੀ ਜੀ ਫਿਰ ਜਿਹਦੇ 'ਚ ਮਿਆਣਾਚੱਕ ਵੀ ਹੁਣ ਸ਼ਾਮਲ ਹੈ ਜੀ ਜੀ ਤੇ ਬੁੱਧਵਾਲ ਅੱਜ ਕੱਲ੍ਹ ਉਹ ਬੜਾ ਮੁੰਡਾ ਅਕਮਲ ਭੱਟ ਮੇਰਾ ਤੇ ਉਹ ਨਹੀਂ ਜਾਣਨੇ ਵਾਲਾ ਲੇਕਿਨ ਸੁਣਿਆ ਕਿ ਬਹੁਤ ਅੱਛਾ ਖੇਡ ਰਿਹਾ ਮੈਂ ਤਾਂ ਉਹਦਾ ਮੈਚ ਨਹੀਂ ਵੇਖਿਆ ਜੀ ਜੀ ਤੇ ਬੜਾ ਅੱਛਾ ਖੇਡ ਰਿਹਾ ਅਮਰੇ ਦਾ ਜ਼ਿਕਰ ਤਹਿਸੀਲ ਖਾਰੀਆਂ ਦਾ ਜ਼ਿਕਰ ਕਰੀਏ ਤੇ ਵਿੱਚ ਅਮਰੇ ਦੇ ਜ਼ਿਕਰ ਤੋਂ ਬਗੈਰ ਤਾਂ ਮੇਰੇ ਖਿਆਲ ਹੈ ਹੁਣ ਪੰਜਾਬ ਵਿੱਚ ਬਲਕਿ ਪਾਕਿਸਤਾਨ 'ਚ ਜੀ ਜੀ ਅਮਰੇ ਵਾਲੀਬਾਲ ਦੇ ਹਵਾਲੇ ਨਾਲ ਤੇ ਦੋ ਤਿੰਨ ਚਾਰ ਖਿਲਾੜੀ ਨੇ ਉੱਥੇ ਭਾਈ ਵਲੈਦ ਸਨ ਅੱਲਾਹ ਤਾਲਾ ਉਹਨਾਂ ਨੂੰ ਖੁਸ਼ ਰੱਖੇ ਤੇ ਉਹ ਮਤਲਬ ਆਪਣੀ ਮਿਸਾਲ ਆਪ ਹੈ ਪੂਰਾ ਪਾਕਿਸਤਾਨ ਉਹਨਾਂ ਖੇਡਿਆ ਸ਼ਰੀਫ ਆਦਮੀ ਸੀ ਇੱਕ ਸਪੋਰਟਸਮੈਨ ਹੈ ਸ਼ਰੀਫ ਆਦਮੀ ਤੇ ਵਾਲੀਬਾਲ ਵਾਲੇ ਤਕਰੀਬਨ ਸਾਰੇ ਸ਼ਰੀਫ ਹੀ ਹੁੰਦੇ ਨੇ ਜੀ ਜੀ ਵਲੈਤ ਜਿਹੜਾ ਉਹ ਬਹੁਤ ਅੱਛਾ ਇਨਸਾਨ ਸੀ ਬਸੀਆ ਤੇ ਖਿਲਾੜੀ ਵੀ ਅੱਛਾ ਸੀ ਤੇ ਇਨਸਾਨ ਵੀ ਅੱਛਾ ਸੀ ਮਗਰੋਂ ਫਿਰ ਜ਼ਿਸ਼ਾਨ ਹੈ ਜਿਹੜਾ ਅੱਲਾਹ ਤਾਲਾ ਨੇ ਉਸ ਤੋਂ ਵੀ ਉਹਨੂੰ ਬਾਲਾ ਰੂਈ ਦਿੱਤਾ ਦੂਸਰਾ ਦੂਸਰੇ ਮੁੰਡੇ ਦੇ ਕੀ ਨਾਂ ਹੈ ਜਿਹੜਾ ਹਸਨੈਨ ਹੈ ਹਸਨੈਨ ਨੂੰ ਵੀ ਅੱਲਾਹ ਤਾਲਾ ਨੇ ਬੜਾ ਅੱਛੀ ਬਾਡੀ ਬਲਾਵਲ ਹੈ ਜਿਹੜਾ ਮੈਂ ਉਹਦੇ ਮੈਚ ਨਹੀਂ ਵੇਖਿਆ ਸੁਣਿਆ ਉਹਨੇ ਅੱਛਾ ਠੀਕ ਹੈ ਮਤਲਬ ਕਿ ਹੁਣ ਫਿਰ ਜ਼ਰਾ ਕੱਟਣਾ ਵੀ ਮੈਚਾਂ 'ਤੇ ਜਾਈ ਜਾਵੇਗਾ ਕਿਉਂਕਿ ਸਾਡੇ ਨਾਲ ਦੇ ਨੇ ਜਿਹੜੇ ਅਸੀਂ ਵੀ ਘਰ ਬੈਠੇ ਨੇ ਸਾਡੇ ਤੋਂ ਬਾਅਦ ਵਾਲੇ ਲੇਕਿਨ ਮਾਸ਼ਾਅੱਲਾ ਤੁਹਾਨੂੰ ਫਿਟਨੈਸ ਤੁਹਾਡੀ ਠੀਕ ਲੱਗਦੀ ਹੈ ਮਾਸ਼ਾਅੱਲਾ ਨਹੀਂ ਉਹ ਅੱਲਾਹ ਦਾ ਸ਼ੁਕਰ ਹੈ ਸਿਹਤ ਬਿਲਕੁਲ ਠੀਕ ਹੈ ਤੰਦਰੁਸਤ ਹਾਂ ਮੈਂ ਅਤੇ ਹੋ ਸਕਦਾ ਸ਼ਾਇਦ ਗਰਾਊਂਡ ਦੇ ਵਾਲੇ ਨਾਲ ਕੋਈ ਦਿਲਚਸਪੀ ਟਿਕੀ ਰਹਿੰਦੀ ਜੇ ਕਿਰੇ ਕੋਈ ਆਪਣੇ ਨਾਲ ਦਾ
ਕੋਈ ਜਿਹੜਾ ਸੰਗੀ ਸਾਥੀ ਖਿਲਾੜੀ ਹੈ ਉਹ ਕੋਈ ਕਿਸੇ ਗਰਾਊਂਡ 'ਚ ਹੁੰਦਾ ਜੀ ਜੀ ਅਤੇ ਜ਼ਰੂਰ ਹੀ ਜਾਣਾ ਸੀ ਹੁਣ ਨਾ ਮੈਂ ਮੁੜੇ ਖੇਡਦੇ ਨੇ ਉਸ ਵਾਸਤੇ ਥੋੜ੍ਹੀ ਜਿਹੀ ਸ਼ਰਮਿੰਦਗੀ ਵੀ ਉਹਨਾਂ ਖੇਡਣ ਵੀ ਨਹੀਂ ਹੁੰਦਾ ਗੇਮ ਵੀ ਚੇਂਜ ਹੋ ਗਈ ਤੇਜ਼ ਹੋ ਗਈ ਬਹੁਤ ਜ਼ਿਆਦਾ ਤੇਜ਼ ਬਹੁਤ ਹੋ ਗਈ ਹੈ ਅਤੇ ਉਹ ਦੂਜਾ ਇਹ ਵਾਰਾ ਸੀ ਸਾਡਾ ਥੋੜ੍ਹਾ ਜਿਹਾ ਰਵੱਈਆ ਉਸ ਵਕਤ ਦਾ ਵਾਲੀਬਾਲ ਦਾ ਹੋਰ ਸੀ ਸਾਡਾ ਤਲਕ ਹੁੰਦਾ ਸੀ ਕਿ ਪੂਰੀ ਟੀਮ ਨਾਲ ਜਿਸ ਵਕਤ ਜਿੱਥੇ ਜਾਣਾ ਉੱਥੋਂ ਚਾਹੇ ਪਾਣੀ ਜੇ ਕੋਈ ਸਾਡੇ ਕੋਲ ਆ ਜਾਣਾ ਅਸੀਂ ਵੀ ਜ਼ਰੂਰ ਅਤੇ ਹੁਣ ਵੀ ਖੈਰ ਹੈ ਤਾਂ ਸੀ ਲੇਕਿਨ ਉਹ ਸਾਡਾ ਚੂੰਕਿ ਤਲਕ ਕੋਈ ਨਹੀਂ ਹੋਣਾ ਤੇ ਸਾਨੂੰ ਫਿਰ ਸ਼ਾਇਦ ਇਸ ਤਰ੍ਹਾਂ ਮਹਿਸੂਸ ਹੁੰਦਾ ਕਿਉਂਕਿ ਲੋਕ ਤੇ ਅੱਜ ਵੀ ਬੜੇ ਅੱਛੇ ਨੇ ਸਾਰੇ ਮਿਲਣ ਤੁਹਾਡਾ ਜਿਹੜਾ ਆਪਣਾ ਗਾਉਂ ਮਿਰਜ਼ਾ ਤਾਰ ਜੀ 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 ਮੈਂ ਸੁਣਿਆ ਮੈਂ ਕਿ ਕਾਫੀ ਨੈਟਸ਼ਟ ਲੱਗਦੇ ਨੇ ਕਾਫੀ ਗੇਮ ਸ਼ਿਮ ਹੋ ਰਹੀ ਹਾਂਜੀ ਮੇਰੇ ਸਾਡੀ ਜਨਾਬ ਟੀਮ ਸੀ ਆਪਣੀ ਮਹੱਲੇ ਦੀ ਅਤੇ ਉਹਦੇ ਵਿੱਚ ਅਸੀਂ ਇੱਕ ਸਾਡਾ ਹੁਣ ਮੁੰਡਾ ਅੱਜ ਕੱਲ੍ਹ ਕੌਂਸਲਰ ਹੈ ਜਫ ਸ਼ਾਹ ਸਹੀ ਹੁੰਦਾ ਜਫ ਸ਼ਾਹ ਮੇਰਾ ਭਾਈ ਹੈ ਛੋਟਾ ਉਹ ਠੀਕ ਹੈ ਅਤੇ ਉਵੇਂ ਵੀ ਮੇਰਾ ਦੋਸਤ ਵੀ ਹੈ ਭਾਈ ਵੀ ਹੈ ਅਤੇ ਇੱਕ ਸਾਡਾ ਰਜ਼ਾ ਸੀ ਇੱਕ ਮੇਰਾ ਸੀ ਚਾਚਾਜ਼ਾਦ ਭਾਈ ਇਫਤਖਾਰ ਵੀ ਖੇਡਦਾ ਬਾਬਰ ਖੇਡਦਾ ਸੀ ਅਤੇ ਉਹ ਸਾਡੀ ਬੜੀ ਅੱਛੀ ਟੀਮ ਸੀ ਧਾਰ ਦੀ ਬੜੀ ਅੱਛੀ ਟੀਮ ਸੀ ਲੇਕਿਨ ਮੈਂ ਇਹ ਦਾਅਵੇ ਨਾਲ ਮੈਂ ਗੱਲ ਕਰਨਾ ਕਿ ਮੈਂ ਮੈਚ ਜਾਂ ਮੈਂ ਗੇਮ ਨੂੰ ਮੈਂ ਤਰਜੀਹ ਦਿੱਤੀ ਹੈ ਮਲਵਾਣੇ ਵਾਲਿਆਂ ਨਾਲ ਲੇਕਿਨ ਜਿਹੜੀ ਮੇਰੀ ਟੀਮ ਸੀ ਨਾ ਮੈਂ ਅੱਜ ਇੱਥੇ ਚਲੋ ਇਹ ਮੁੜੇ ਵੇਖਣ ਦੇ ਅਤੇ ਮੈਂ ਇਹ ਕੋਈ ਖਿਲਾੜੀ ਦਾਅਵਾ ਨਹੀਂ ਕਰ ਸਕਦਾ ਕਿ ਮੈਂ ਆਪਣਿਆਂ ਖਿਲਾੜੀਆਂ ਨੂੰ ਮੈਂ ਜਿਸ ਤਰ੍ਹਾਂ ਆਖਿਆ ਉਹਨਾਂ ਬੇਸ਼ੱਕ ਮੈਂ ਖੇਡਿਆ ਮਲਵਾਣਿਆਂ ਵਿੱਚ ਹਾਂ ਲੇਕਿਨ ਮੇਰੀ ਟੀਮ ਨੇ ਜਿੱਕਣ ਮੈਂ ਉਹਨਾਂ ਨੂੰ ਆਖਿਆ ਉਹਨਾਂ ਉਂਝ ਕੀਤੀ ਜਿੱਥੇ ਮੈਂ ਆਖਿਆ ਖੇਡੇ ਨੇ ਜਿੱਥੇ ਮੈਂ ਆਖਿਆ ਬੇਟੇ ਇੱਥੇ ਨਹੀਂ ਖੇਡਣਾ ਉੱਥੇ ਖੇਡੇ ਹੀ ਨਹੀਂ ਹੈ ਠੀਕ ਹੋ ਗਿਆ ਜਿੱਥੇ ਮੈਂ ਆਖਿਆ ਇੱਥੇ ਦੋ ਨੇ ਖੇਡਣਾ ਉੱਥੇ ਦੋ ਖੇਡੇ ਨੇ ਜਿੱਥੇ ਆਖਿਆ ਸਾਰਿਆਂ ਨੇ ਬਾਹਰ ਬਹਿਣਾ ਉੱਥੇ ਸਾਰੇ ਬਾਹਰ ਬੈਠੇ ਨੇ ਇਹ ਅੱਜ ਵੀ ਅੱਲਾਹ ਤਾਲਾ ਉਹਨਾਂ ਨੂੰ ਖੁਸ਼ ਰੱਖੇ ਉਹਨਾਂ ਨੂੰ ਲੰਮੀਆਂ ਜ਼ਿੰਦਗੀਆਂ ਦੇ ਉਹਨਾਂ ਨੂੰ ਜ਼ਿੰਦਗੀ ਜਿਹੜੀ ਹੈ ਦੂਸਰੀ ਜ਼ਿੰਦਗੀ ਹੈ ਰੂਟੀਨ ਦੀ ਦੁਨੀਆਦਾਰੀ ਦੀ ਉਹਦੇ ਵਿੱਚ ਵੀ ਅੱਲਾਹ ਤਾਲਾ ਉਹਨਾਂ ਨੂੰ ਕਾਮਯਾਬ ਕਰੇ ਬਹੁਤ ਅੱਛਾ ਰਵੱਈਆ ਸੀ ਉਹਨਾਂ ਦਾ ਮੇਰੇ ਨਾਲ ਮੇਰੇ ਨਾਲ ਮੈਂ ਅੱਲਾ ਉਹਨਾਂ ਨੂੰ ਲੱਭਦਾ ਹੀ ਨਹੀਂ ਸੀ ਕਿਉਂਕਿ ਮੈਂ ਫਲਾਣੀ ਟੀਮ 'ਚ ਜਾ ਰਿਹਾ ਅਤੇ ਫਲਾਣੀ ਟੀਮ 'ਚ ਜਾ ਰਿਹਾ ਅਤੇ ਉਹ ਬਾਹਰ ਖੇਡਣਾ ਮੇਰੇ ਤਲਕ ਵਾਸਤਾ ਸੀ ਇਸ ਤਰ੍ਹਾਂ ਹੀ ਮਹਿਕਮੇ ਦੇ ਹਵਾਲੇ ਨਾਲ ਵੀ ਗੇਮ ਦੇ ਹਵਾਲੇ ਨਾਲ ਵੀ ਚੂੰਕਿ ਮੈਨੂੰ ਉਹ ਮੈਂ ਪਹਿਲਾਂ ਜ਼ਿਕਰ ਕੀਤਾ ਮੇਰੇ ਭਾਈ ਸਨ ਅਹਿਮਦ ਅਤੇ ਉਹਨਾਂ ਦੀ ਵਜ੍ਹਾ ਤੋਂ ਅੱਗੋਂ ਅਸਜਿਦ ਨਾਲ ਵੀ ਮੈਂ ਫਿਰ ਬੜੇ ਮੈਚ ਖੇਡੇ ਨੇ ਠੀਕ ਹੈ ਇਹ ਮੈਨੂੰ ਜਿੱਥੇ ਜ਼ਰੂਰਤ ਛੁੱਤ ਚੰਡੀ ਛੰਡੀ ਨਾ ਹੋਵੇ ਸੋ ਤਾਂ ਮੈਨੂੰ ਲੈ ਜਾਂਦਾ ਆ ਜਾ ਅਤੇ ਕਿਉਂਕਿ ਛੋਟਾ ਭਾਈ ਵੀ ਸੀ ਅਤੇ ਇਹ ਅਸਲ 'ਤੇ ਬਿਹਤਰ ਹੈ ਇਹ ਹੀ ਗੱਲ ਦੱਸਦਾ ਇਹ ਮੇਰੇ ਮੂੰਹ 'ਤੇ ਨਹੀਂ ਜਚਦੀ ਵੈ ਅਸਜਿਦ ਇਸ ਤਰ੍ਹਾਂ ਹੀ ਹੈ ਵੈ ਜਿਸ ਤਰ੍ਹਾਂ ਪਰਮਾਨੈਂਟ 'ਤੇ ਨਹੀਂ ਅਤੇ ਉਂ ਇਸ ਤਰ੍ਹਾਂ ਹੀ ਹੈ ਵੈ ਜਿਸ ਤਰ੍ਹਾਂ ਜਿਹੜਾ ਬੰਦਾ ਨਾਲ ਜੂਨੀਅਰ ਖੇਡਿਆ ਵੇ ਉਹ ਚੂੰਕਿ ਅੱਲਾਹ ਤਾਲੇ ਨੇ ਰੂਹ ਜੀ ਨੂੰ ਇਤਨਾ ਦਿੱਤਾ ਵਾ ਸੀ ਮੈਂ ਸ਼ਗਿਰਦ ਦਾ ਲਫਜ਼ 'ਤੇ ਨਹੀਂ ਕਹਿ ਸਕਦਾ ਅਤੇ ਲੇਕਿਨ ਇਹ ਹੈ ਵਾ ਸਾਡਾ ਇਹ ਬਹੁਤ ਜੂਨੀਅਰ ਸਾਡੇ ਨਾਲ ਸਾਡੀ ਟੀਮ 'ਚ ਸਾਡੇ ਨਾਲ ਖੇਡਦਾ ਰਿਹਾ ਠੀਕ ਹੋ ਗਿਆ ਇੱਧਰੋਂ ਅਤੇ ਜਿਹੜੇ ਵੀ ਖੇਡੇ ਨੇ ਉਹਨਾਂ ਉਸ ਵਕਤ ਅੱਛੇ ਲੋਕ ਸਨ ਗੱਲ ਕੀਤੀ ਅਕਸਰ ਇਹ ਡਿਫੈਂਸ 'ਤੇ ਵਾ ਮਤਲਬ ਨੈੱਟ 'ਤੇ ਉਹ ਸਟੇਸ਼ਨ ਲਾਲੇ ਮੂਸੇਵਾਲਾ ਇੰਨਾ ਕੁ ਮਸ਼ਹੂਰ ਹੈ ਵਾਲੀਬਾਲ ਦੇ ਕਰਨ ਦਾ ਮਕਸਦ ਅਸਗਰ ਸਾਹਿਬ ਨਾਲ ਇਹ ਕਿ ਪੁਰਾਣਾ ਜਿਹੜਾ ਹਿਸਟਰੀ ਹੈ ਨਾ ਇਲਾਕੇ ਦੀ ਉਹਦੇ ਵੱਲ ਨਾਲ ਜਾਣਨਾ ਇਸ ਤੋਂ ਇਲਾਵਾ ਇਹ ਦੱਸੋ ਕਿ ਉੱਤਮ ਹੈ ਉੱਥੇ ਦੀ ਮਾਸ਼ਾ ਹੁਣ ਇੱਕ ਅੱਛੀ ਟੀਮ ਹੈ ਯੰਗ ਟੀਮ ਹੈ ਸਾਡੀ ਇੱਥੇ ਮੈਚ ਦਾ ਐਵੇਂ ਬਣ ਗਿਆ ਕਿਉਂਕਿ ਸਾਡੇ ਦੌਰ ਚੜ੍ਹ ਫਸ ਬੜੀ ਹੁੰਦੀ ਸੀ ਜੀ ਜੀ ਅਤੇ ਉਹਦੇ ਵਿੱਚ ਨਾ ਰਿਆਜ਼ ਕਲਿਆਰ ਦੀ ਟੀਮ ਦੀ ਸਾਨੂੰ ਜ਼ਰੂਰਤ ਪੈ ਗਈ ਮੈਂ ਉਸ ਵਕਤ ਥਾਣੇ ਲੱਗਿਆ ਸੀ ਮੀਆਂ ਇਮਤਿਆਜ਼ ਸਾਹਿਬ ਮੇਰੇ ਜਾਨੇ ਜਿਗਰ ਨੇ ਮੇਰੇ ਭਾਈ ਨੇ ਉਹ ਉੱਥੇ ਮੁਨਸ਼ੀ ਲੱਗੇ ਸਨ ਥਾਣੇ ਡਿੰਗੇ ਮੈਂ ਵੀ ਉੱਥੇ ਸੀ ਚੌਧਰੀ ਅਖਤਰ ਸਿਵੀਆਂ ਉੱਥੇ SHO ਸੀ ਅਤੇ ਸਾਡੀ ਉੱਥੇ ਆੜ ਪਾਸ ਬਣ ਗਈ ਅਤੇ ਉਹ ਅਸੀਂ ਮੈਂ ਕਲਿਆਰ ਸਾਹਿਬ ਨੂੰ ਫੋਨ ਕੀਤਾ ਮੈਂ ਕਲਿਆਰ ਸਾਹਿਬ ਗੁਜਰਾਤ ਮੈਚ ਹੈ ਅਤੇ ਜ਼ਾਤੀ ਮੈਚ ਸਾਡਾ ਆੜ ਪਾਸ ਜਿਹਦੇ ਵਿੱਚ ਅਸੀਂ ਦੋ ਬੰਦੇ ਵੀ ਖੇਡਾਂਗੇ ਠੀਕ ਹੈ ਅਤੇ ਟੀਮ ਤੁਹਾਡੀ ਮੁਕੰਮਲ ਹੋਣੀ ਚਾਹੀਦੀ ਠੀਕ ਹੈ ਅਤੇ ਮੈਂ ਉਹਨਾਂ ਕੋਲੋਂ ਕਿਰਾਇਆ ਪੁੱਛਿਆ ਅੱਜ ਸਾਰਿਆਂ ਖਿਲਾੜੀਆਂ ਵਾਸਤੇ ਵੀ ਅਤੇ ਤਮਾਸ਼ਾਈਆਂ ਵਾਸਤੇ ਵੀ ਪੈਗਾਮ ਹੈ ਅਤੇ ਮੈਂ ਉਹਨਾਂ ਕੋਲ ਕਿਰਾਇਆ ਪੁੱਛਿਆ ਉਹਨੂੰ ਮੈਨੂੰ ਆਖਿਆ ਅਸਗਰ ਨਾਲੇ ਪਿਆ ਕਹਿੰਦਾ ਵੀ ਟੀਮ ਤੇਰੇ ਨਾਂ 'ਤੇ ਖੇਡਣੀ ਅਤੇ ਅੜ ਫਸ ਹੈ ਅਤੇ ਨਾਲੇ ਕਿਰਾਇਆ ਪੁੱਛਣਾ ਅਤੇ ਅਸੀਂ ਆਵਾਂਗੇ ਅਤੇ ਤੂੰ ਖਿਲਾੜੀਆਂ ਦੀ ਸਿਰਫ ਰੋਟੀ ਦਾ ਬੰਦੋਬਸਤ ਕਰਨਾ ਠੀਕ ਹੈ ਕਿਰਾਇਆ ਤੂੰ 10 ਵਾਰੀ ਵੀ ਬੁਲਾਵੇਂ ਤਾਂ 10 ਵਾਰੀ ਵੀ ਨਹੀਂ ਆਉਣਾ ਤੇਰੇ ਕੋਲ ਕਿਰਾਇਆ ਨਹੀਂ ਲੈਣਾ ਠੀਕ ਹੋ ਗਿਆ ਅਤੇ ਮੇਰੇ ਖਿਆਲ ਅੱਜ ਹੈ ਰੀਤ ਹੈ ਜਿਹੜੇ ਰਿਵਾਜ਼ ਹੈ ਵਾਲੀਬਾਲ 'ਚੋਂ ਖਤਮ ਹੋ ਗਏ ਹੈ ਅਤੇ ਅਸੀਂ ਤਾਂ ਉਸ ਵਾਲੀਬਾਲ ਦੀ ਗੱਲ ਕਰਦੇ ਹਾਂ ਹੁਣ ਇਹਦੀ ਇਸ ਦੀ ਤਮਾਸ਼ਾਈ ਵੀ ਹੈਰਾਨ ਬਣਦੇ ਖਿਲਾੜੀ ਵੀ ਹੈਰਾਨ ਬਣਦੇ ਕੋਈ ਬੰਦਾ ਹੁੰਦੀਆਂ ਹੀ ਅੱਜ ਕੋਈ ਬੰਦਾ ਰਿਆਜ਼ ਕਲਿਆਰ ਸਾਹਿਬ ਨੂੰ ਫੋਨ ਕਰਕੇ ਤਸਦੀਕ ਕਰ ਸਕਦਾ ਕਿਉਂਕਿ ਗੁਜਰਾਤ ਤੋਂ ਅਸਗਰ ਧਾਰ ਵਾਲਾ ਗੱਲ ਪਿਆ ਕਰਦਾ ਹੈ ਕਿ ਮਨੂੰ ਰਿਆਜ਼ ਕਲਿਆਰ ਸਾਹਿਬ ਨੇ ਕਿਹਾ ਸੀ ਕਿ ਅਸਗਰ ਤੇਰੇ 10 ਮੈਚ ਵਣ ਪੂਰੀ ਟੀਮ ਮੀਆਂ ਵਾਲੀ ਤੂੰ ਇੱਥੇ ਆਵੇਦੀ ਅਤੇ ਵਿਦਆਊਟ ਕਿਰਾਏ ਤੂੰ ਆਵੇਦੀ
ਤੇ ਖਾਣਾ ਤੇ ਫਿਰ ਐਡੀ ਦੂਰੋਂ ਜਿਹੜਾ ਆਵੇ ਉੱਥੇ ਚਲੋ ਹੁੰਦਾ ਹੀ ਹੈ ਉੱਥੇ ਭਾਵੇਂ ਬੰਦਾ ਜਿਤਨਾ ਬੰਦਾ ਫਿਰ ਕਰ ਸਕਦਾ ਉਹ ਬੰਦਾ ਜ਼ਰੂਰ ਕਰਦਾ ਤੇ ਕਿਉਂਕਿ ਖਿਲਾੜੀ ਹੈ ਅਸੀਂ ਫਿਰ ਉਹ ਸਾਡਾ ਸਿਲਸਿਲਾ ਚੱਲਦਾ ਹੈ ਚੱਲਦਾ ਹੀ ਰਿਹਾ ਠੀਕ ਹੋ ਗਿਆ ਜ਼ਬਰਦਸਤ ਹੋ ਗਿਆ ਇਸ ਤੋਂ ਇਲਾਵਾ ਇਹ ਦੱਸੋ ਕਿ ਉੱਤਮ ਹੈ ਉੱਥੇ ਦੀ ਮਾਸ਼ਾ ਹੁਣ ਇੱਕ ਅੱਛੀ ਟੀਮ ਹੈ ਯੰਗ ਟੀਮ ਹੈ ਤੇ ਉਸ ਵਕਤ ਜਿਹੜਾ ਉੱਤਮ ਦੇ ਕਿਹੜੇ ਲੜਕੇ ਸੀ ਅੱਛੇ ਖੇਡਦਾ ਜਾਂ ਨਹੀਂ ਉਸ ਵਕਤ ਸਾਡੇ ਨਾਲ ਜਿਹੜੇ ਸਾਡੇ ਸੰਗੀ ਸਨ ਸਾਡੇ ਭਾਈ ਸਾਡੇ ਨਾਲ ਦੇ ਉਹ ਸੀ ਜਬਾਰ ਸੀ ਅਤੇ ਇਕਰਾਮ ਸੀ ਅਤੇ ਉਹ ਮਾਜ਼ਰਤ ਨਾਲ ਫਿਰ ਉਸ ਵਕਤ ਸਾਰਿਆਂ ਨਾਲ ਭਾਈਆਂ ਵਾਲੇ ਤਲਕੇ ਅਤੇ ਉਹਨਾਂ ਹੁਣ ਇੰਨੇ ਉਹ ਮੁੰਡਿਆਂ ਦੇ ਜਿਹੜੇ ਨੇ ਕਿਉਂ ਸੀ ਕੱਟ ਆਫ ਹੋਇਆ ਵੀਹ ਪੰਜੀ ਸਾਲ ਹੋ ਗਏ ਨੇ ਵੀਹ ਪੰਜੀ ਸਾਲ ਹੋ ਗਏ ਨੇ ਅਤੇ ਉਹਨਾਂ ਉਹਨਾਂ ਦੇ ਮੈਨੂੰ ਨਾਂ ਨਹੀਂ ਯਾਦ ਰਹੇ ਠੀਕ ਹੋ ਗਿਆ ਉਸ ਵਕਤ ਮੀਡੀਅਮ ਜੀ ਟੀਮ ਸੀ ਲੇਕਿਨ ਉਹ ਹਰ ਟੂਰਨਾਮੈਂਟ 'ਤੇ ਹੁੰਦੇ ਸੀ ਟੂਰਨਾਮੈਂਟ ਉਹ ਕਰਵਾਉਂਦੇ ਵੀ ਸੀ ਜੀ ਜੀ ਅਤੇ ਟੂਰਨਾਮੈਂਟਾਂ 'ਤੇ ਆਉਂਦੇ ਵੀ ਹੈ ਠੀਕ ਹੈ ਅਤੇ ਉਹ ਅੱਛੀ ਟੀਮ ਸੀ ਉਹਨਾਂ ਦੀ ਦੂਸਰਾ ਇਹਦੇ ਕਿਹੜੇ ਲੋਕ ਦੇਖ ਰਹੇ ਹੋ ਬਾਤ ਕਰਨ ਦਾ ਮਕਸਦ ਇਹ ਵੀ ਸਾਡਾ ਇਹ ਮਕਸਦ ਹਰਗਿਜ਼ ਨਹੀਂ ਹੈ ਕਿਉਂਕਿ ਇਹ ਭਾਈ ਜੀ ਨੇ ਸਾਡਾ ਇੰਟਰਵਿਊ ਕਰਨ ਦਾ ਮਕਸਦ ਇਸ ਕਰ ਸਾਹਿਬ ਨਾਲ ਇਹ ਕਿ ਪੁਰਾਣਾ ਜਿਹੜਾ ਹਿਸਟਰੀ ਹੈ ਨਾ ਇਲਾਕੇ ਦੀ ਉਹਦੇ ਵੱਲ ਨਾਲ ਜਾਣਨਾ ਇਸ ਵਾਸਤੇ ਮੈਂ ਜਿਹੜੇ ਤੁਹਾਡੇ ਪੁੱਤ ਪਿੰਡਾਂ ਨੂੰ ਜਾਣਦੇ ਹਾਂ ਵਾਲੀਬਾਲ ਦੇ ਹਵਾਲੇ ਨਾਲ ਉਹਨਾਂ ਦਾ ਪੁੱਛ ਲਿਆ ਵੈ ਕਿ ਉਹਨਾਂ ਦੇ ਗੇਮ ਕੈਸੀ ਸੀ ਪਲੇਅਰ ਕਿਹੜੇ ਕਿਉਂਕਿ ਬਾਅਦ ਚੰਗੇ ਇਹ ਹੁੰਦਾ ਅੱਛਾ ਹੁੰਦਾ ਕਿ ਉਹਨਾਂ ਪੁਰਾਣੇ ਸਾਥੀਆਂ ਨੂੰ ਬੰਦਾ ਯਾਦ ਕਰ ਲੈਂਦੇ ਉਹਨਾਂ ਤੱਕ ਗੱਲ ਪਹੁੰਚ ਜਾਂਦੀ ਹੈ ਹਾਂਜੀ ਅਗਰ ਇਹ ਤੁਸੀਂ ਮੇਰੇ ਕੋਲ ਪੁੱਛਦੇ ਰਹੋ ਦੇ ਨਾ ਜੀ ਜੀ ਅਤੇ ਜ਼ਿਲ੍ਹੇ ਗੁਜਰਾਤ ਦਾ ਇਹ ਤੁਹਾਡਾ ਤਕਰੀਬਨ ਤੁਹਾਨੂੰ 2 ਘੰਟੇ ਦਰਕਾਰ ਨੇ ਠੀਕ ਹੈ ਕਿਉਂਕਿ ਲਾਲੇ ਮੂਸੇ ਮੇਰਾ ਪੀਰੀਅਡ ਗੁਜ਼ਰਿਆ ਵਾਲੀਬਾਲ ਦੇ ਹਵਾਲੇ ਨਾਲ ਅਤੇ ਉੱਥੇ ਸਾਡਾ ਇੱਕ ਉਹ ਸਟੇਸ਼ਨ ਲਾਲੇ ਮੂਸੇ ਵਾਲਾ ਇੰਨਾ ਕੁ ਮਸ਼ਹੂਰ ਹੋਇਆ ਵਾਲੀਬਾਲ ਦੇ ਹਵਾਲੇ ਨਾਲ ਠੀਕ ਹੈ ਕਿ ਉੱਥੇ ਸਾਰੇ ਤਕਰੀਬਨ ਇੱਕ ਦੌਰ ਐਸਾ ਸੀ ਕਿ ਤਮਾਮ ਖਿਲਾੜੀ ਲਾਲੇ ਮੂਸੇ ਨੂੰ ਵਾਲੀਬਾਲ ਦੇ ਹਵਾਲੇ ਨਾਲ ਜਾਣਦੇ ਸੀ ਠੀਕ ਹੈ ਅਤੇ ਅਲਹਮਦੁਲਿਲਾ ਜਿਹਨਾਂ ਵਿੱਚ ਮੈਂ ਵੀ ਉੱਥੇ ਉਸ ਵੇਲੇ ਸ਼ਾਮਿਲ ਸਾਂ ਮੀਆਂ ਇਮਤਿਆਜ਼ ਮੈਂ ਮਾਰ ਨਾਰ ਸਾਹਿਬ ਸਾਡੇ ਇੰਸਪੈਕਟਰ ਨੇ ਬੜੇ ਮੋਹਤਰਮ ਭਾਈ ਨੇ ਸਾਡੇ ਦੋਸਤ ਨੇ ਅੱਜ ਵੀ ਬੜੇ ਮਿਹਰਬਾਨ ਨੇ ਸਾਡੇ ਅਤੇ ਉਹ ਵੀ ਉੱਥੇ ਸਨ ਉੱਥੇ ਲਾਲੇ ਮੂਸੇ ਦੇ ਜਿਹੜੇ ਦੋਸਤ ਸਨ ਪੀਰ ਯਾਦ ਸ਼ਾਹ ਸਾਹਿਬ ਅੱਲਾਹ ਤਾਲਾ ਉਹਨਾਂ ਦੀ ਮਗਫਰਤ ਕਰੇ ਜਨਤਾ 'ਚ ਘਰ ਫੋਤ ਹੋ ਗਏ ਨੇ ਮਾਮਾ ਸ਼ਮਸ਼ਾਦ ਸਾਹਿਬ ਨੇ ਉਹਨਾਂ ਅੱਜ ਕੱਲ੍ਹ ਵੀ ਉੱਥੇ ਰੌਣਕਾਂ ਲਾਈਆਂ ਨੇ ਤੇ ਉਹ ਤੇ ਇੱਕ ਬੜੀ ਲੰਮੀ ਹਿਸਟਰੀ ਹੈ ਕਿਉਂਕਿ ਕੋਟਲੇ ਵਾਲੀ ਸਾਈਡ ਵੱਲ ਜਾਂਦੇ ਉਧਰ ਸਾਡਾ ਗੁਜਰਾਤ ਚਲੋ ਅਸੀਂ ਆਪਣਾ ਰੋਡ ਕਵਰ ਕਰ ਲਿਆ ਰੋਡ ਕਵਰ ਹੈ ਅਗਰ ਤੁਸੀਂ ਉਸ ਸਾਈਡ ਦੀ ਗੱਲ ਕਰੋ ਤੇ ਨਾ ਤਹਿਸੀਲ ਗੁਜਰਾਤ ਦੀ ਤੇ ਉਹ ਤੇ ਮੈਂ ਤਕਰੀਬਨ ਆਪਣੇ ਏਰੀਏ ਨਾਲ ਮੈਂ ਉਧਰ ਜ਼ਿਆਦਾ ਵਾਲੀਬਾਲ ਖੇਡਿਆ ਹਾਂਜੀ ਮਾਜਰੇ ਦੇ ਵਾਲੇ ਇਸ ਤਰ੍ਹਾਂ ਦੀ ਹੈ ਡਿਊਟੀ ਦੇ ਵਾਲੇ ਨਾਲ ਵੀ ਉਂਝ ਵੀ ਸਾਡੇ ਮਾਜਰੇ ਚੁੱਕੇ ਐਸਜੀਐਸ ਵੀ ਸਾਡੇ ਨਾਲ ਉੱਥੇ ਮਾਜਰੇ ਰਿਹਾ ਤੇ ਮਾਜਰੇ ਅਸੀਂ ਦਾਦਾ ਕਲਾਮ ਮਾਜਰੇ ਦੇ ਨਾਂ ਤੇ ਖੇਡਦੇ ਰਹੇ ਹਾਂ ਤੇ ਬੜੇ ਅੱਛੇ ਲੈਵਲ ਤੇ ਅਸੀਂ ਖੇਡਦੇ ਰਹੇ ਹਾਂ ਉੱਥੇ ਠੀਕ ਹੋ ਜਿਹਦੇ ਵਿੱਚ ਸਾਡੇ ਖਿਲਾੜੀ ਸਨ ਨੈਨਾ ਮੈਨਾ ਬਿਹਤਰ ਹੋ ਗਏ ਹਾਂਜੀ ਇਕਬਾਲ ਅੱਲਾਹ ਤਾਲਾ ਜਨਤਾ 'ਚ ਕਾਰ ਕਰਿਓ ਸੀ ਸਾਡੇ ਨਾਲ ਮਜ਼ਹਰ ਸੀ ਆਪਣਾ ਕੱਕੇ ਵਾਲਾ ਮਜ਼ਹਰ ਅਤੇ ਅਸੀਂ ਮਤਲਬ ਮੀਆਂ ਇਮਤਿਆਜ਼ ਮਜ਼ਹਰ ਅਤੇ ਮੈਂ ਅਸੀਂ ਬੜਾ ਅਸੀਂ ਇੱਕ ਦੂਜੇ ਨਾਲ ਬਸ ਇੱਥੇ ਜਿੱਥੇ ਇੱਕ ਬੰਦੇ ਦਾ ਨਾਂ ਹੈ ਉੱਥੇ ਹੀ ਨਹੀਂ ਹੈ ਜਿਸ ਤਰ੍ਹਾਂ ਧਰਿਆਂ ਦਾ ਆ ਗਿਆ ਬਿਹਤਰ ਹੋ ਗਿਆ ਹਾਂਜੀ ਠੀਕ ਹੋ ਗਿਆ ਸਹੀ ਬਾਤ ਹੀ ਤੁਹਾਡੇ ਨਾਲ ਹੋਈ ਹੈ ਸਾਰੀ ਜੀ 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 ਤੇ ਅੱਲਾਹ ਦਾ ਬੜਾ ਸ਼ੁਕਰ ਰਿਹਾ ਬੜਾ ਸੋਹਣਾ ਟਾਈਮ ਲੰਘ ਗਿਆ ਬੜਾ ਬੜਾ ਸੋਹਣਾ ਟਾਈਮ ਗੁਜ਼ਰਿਆ ਤੇ ਉਹ ਮੈਂ ਅਕਸਰ ਨਾ ਗੱਲ ਕਰਦਾ ਰਹਿੰਦਾ ਬੜਾ ਨਾ ਕਿਰੇ ਨਾ ਵਾ ਓਪਨ ਵੀ ਖੇਡੀਦਾ ਲੇਕਿਨ ਜਿਹੜਾ ਲੋਕਲ ਦਾ ਨਾ ਜੋ ਲੋਕਲ ਦਾ ਮਜ਼ਾ ਆਇਆ ਨਾ ਆ ਗੱਲਾਂ ਕਰਦਾ ਮੈਂ ਲੋਕਲ ਤੇ ਪੁਰਾਣਾ ਵਕਤ ਥੋੜਾ ਯਾਦ ਆਉਂਦਾ ਪਿਆ ਤੇ ਇਹਨਾਂ ਚ ਵੀ ਇੰਟਰਸਟ ਬੜਾ ਹੀ ਹੈ ਜਾ ਬੜਾ ਇੰਟਰਸਟ ਦਿਲਚਸਪੀ ਜ਼ਿਆਦਾ ਸੀ ਦਿਲਚਸਪੀ ਜ਼ਿਆਦਾ ਸੀ ਫਿਰ ਇੰਜੇ ਵਕਤ ਦੇ ਲਿਹਾਜ਼ ਨਾਲ ਹਰ ਚੀਜ਼ ਚੇਂਜ ਹੁੰਦੀ ਹੈ ਹਰ ਚੀਜ਼ ਚੇਂਜ ਹੁੰਦੀ ਹੈ ਬੰਦੇ ਲੋਕ ਚੇਂਜ ਹੋਏ ਨੇ ਖਿਲਾੜੀ ਚੇਂਜ ਹੋਏ ਨੇ ਗਰਾਊਂਡ ਚੇਂਜ ਹੋਏ ਨੇ ਗਰਾਊਂਡ ਜਿਨ੍ਹਾਂ ਤੇ ਅਰੂਜ ਸੀ ਅੱਜ ਇਸ ਗਰਾਊਂਡ ਤੇ ਕੱਲ ਨੂੰ ਉਸ ਗਰਾਊਂਡ ਤੇ ਇਸ ਤਰ੍ਹਾਂ ਹੀ ਵਕਤ ਦੇ ਲੈਣ ਬੜੇ ਦੋਸਤਾਂ ਦਾ ਨਾਂ ਨਹੀਂ ਲੈ ਸਕੇ ਜਿਨ੍ਹਾਂ ਦਾ ਜਿਹੜੇ ਭਾਈ ਵੀ ਮਤਲਬ ਸਾਰਾ ਬੜਾ ਅੱਛਾ ਟਾਈਮ ਗੁਜ਼ਰਿਆ ਕਿਉਂਕਿ ਫਿਰ ਇਸ ਤਰ੍ਹਾਂ ਮਹਿਦੂਦ ਹੀ ਟਾਈਮ ਹੈ ਉਹਨਾਂ ਪਤਾ ਨਹੀਂ ਥੋੜੇ ਟਾਈਮ ਵਾਸਤੇ ਮੈਨੂੰ ਆਖਿਆ ਹੋਵੇਗਾ ਲੇਕਿਨ ਗੱਲ ਵੀ ਫਿਰ ਲੰਮੀ ਹੋ ਨਹੀਂ ਨਹੀਂ ਗੱਲਾਂ ਫਿਰ ਕਿਉਂਕਿ ਵਾਲੀਬਾਲ ਦੇ ਹਵਾਲੇ ਨਾਲ ਤੇ ਅਸੀਂ ਗੱਲ ਛੇੜ ਲਈਏ ਵਾਲੀਬਾਲ ਦੇ ਜਿੱਥੇ ਛੇੜ ਜਾਣ ਨਾ ਹਾਂ ਉੱਥੇ ਫਿਰ ਵਾਲੀਬਾਲ ਦੀ ਗੱਲ ਛੇੜ ਲਈਏ ਤੇ ਸਾਡੇ ਅੱਖੇ ਤੇ ਫਿਰ ਉਹ ਟਾਈਮ ਹੈ ਜਿਹੜਾ ਉਹ ਨਹੀਂ ਅੱਗੇ ਮੇਰਾ ਵੀ ਉਹਨਾਂ ਇੰਟਰਵਿਊ ਕੀਤਾ ਤੇ ਮੈਂ ਫਿਰ ਮੁਕਤਸਰ ਕਿ ਜਿਹੀਆਂ ਗੱਲਾਂ ਕੀਤੀਆਂ ਨੇ ਵਾਲੀਬਾਲ ਦੀਆਂ ਜਿਹੜੀ ਹੁਣ ਦੇ ਦੌਰ ਦੀਆਂ ਆਈਆਂ ਥੋੜੀਆਂ ਵਾਲੀਆਂ ਤੇ ਤੁਹਾਡੇ ਆਇਆ ਫਿਰ ਉਹ ਜ਼ਰਾ ਕੋ ਪੁਰਾਣੀ ਇਸ ਲਈ ਉਹ ਜ਼ਿਆਦਾ ਫਿਰ ਇੰਟਰਸਟ ਵੱਧ ਗਿਆ ਵਾ ਜਾ ਜਾ ਪੁਰਾਣਾ ਜ਼ਮਾਨਾ ਯਾਦ ਆ ਗਿਆ ਉਂਝ ਵੈਸੇ ਹੁਣ ਦੇ ਵੀ ਮੁੜੇ ਨੇ ਜਿਹੜੇ ਕਮਾਲ ਜੀ ਜੀ ਕਮਾਲ ਨੇ ਦੇਖੋ ਨਾ ਗੇਮ ਜਿਹੜੀ ਹੈ ਹੁਣ ਇਹ ਤਾਂ ਨਹੀਂ ਨਾ ਕਹਿ ਸਕਦੇ ਗੇਮ ਤੇ ਮਾਸ਼ਾਅੱਲਾ ਹੁਣ ਜਿਹੜੀ ਇਹਦੇ 'ਚ ਸਮੈਸ਼ ਹੈ ਜਿਹੜੀ ਉਹ ਇਤਨੀ ਕੁ ਪਾਵਰ ਵਾਲੀ ਹੋ ਗਈ ਨੈੱਟ ਨੀਵੇਂ ਦੇ ਹੋਣੇ ਦੀ ਵਜ੍ਹਾ ਨਾਲ ਜਿਹੜਾ ਡਿਫੈਂਸਰ ਹੈ ਉਹ ਕਮਾਲ ਕਰਦਾ ਜਿਹੜਾ ਮਾਰਦਾ ਹੈ ਉਹਦੇ ਨਾਲ ਉਹ ਜਿਹੜਾ ਡਿਫੈਂਸਰ ਹੈ ਉਹ ਪਤਾ ਨਹੀਂ ਅਸੀਂ ਤੇ ਅੱਗੇ ਗੱਲ ਕੀਤੀ ਅਕਸਰ ਡਿਫੈਂਸ ਤੇ ਨੈੱਟ ਤੇ ਮੈਂ ਅਕਸਰ ਵੇਖਿਆ ਸਮੈਸ਼ਰ ਹੋਣ ਦੇ ਦੌਰ ਦੇ ਇੱਥੋਂ ਨੈੱਟ ਉੱਚਾ ਮੰਗਦੇ ਨੇ ਅਕਸਰ ਗਏ ਆ ਨਾ ਮੈਚਾਂ ਤੇ ਅਸੀਂ ਵੀ ਆਏ ਹਾਂਜੀ ਖੇਡਦੇ ਰਹੇ ਹੋਣ ਦੇ ਦੌਰ
ਨੈਟ ਜਿਹੜਾ ਡਿਫੈਂਸਰ ਹੈ ਉਹ ਅਜੇ ਵੀ ਕਹਿੰਦਾ ਨੈਟ ਨਹੀਂ ਮਾਵੇ, ਹਾਲਾਂਕਿ ਮੁਸ਼ਕਿਲ ਵੀ ਉਹਨੂੰ ਹੈ। ਮੈਂ ਆਪਣਾ ਨਿਵੇਂ ਨੈਟ ਤੇ ਖੁਸ਼ ਹੁੰਦਾ, ਜਿਤਨੇ ਵੀ ਹੈ ਨਾ ਮੁੰਡੇ ਡਿਫੈਂਸ, ਮੁਸ਼ਕਿਲ ਵੀ ਤੇ ਡਿਫੈਂਸ ਵਾਲੇ ਬੰਦੇ ਵਾਸਤੇ ਹੈ ਸਹੀ ਨਾ, ਜਿੱਤੇ ਜੇਕਰ ਹੁਣ ਮੁੰਡੇ ਸਮੈਸ਼ਾਂ ਮਾਰਦੇ ਨੇ। ਉਹ ਅਸਜਦ ਸਾਹਿਬ ਇਹ ਹੈ ਕਿ ਬੇਸਿਕਲੀ ਜਿਸ ਟੈਕਨੀਕ ਵਿੱਚ ਗੇਮ ਦੀ ਮਤਲਬ ਹੈ ਤੁਸੀਂ ਸਿੱਖਦੇ ਹੋ, ਹੁਣ ਚੂੰਕਿ ਨਿਵੇਂ ਨੈਟ ਤੇ ਸਿੱਖਦੇ ਨੇ ਪਏ, ਉਹਨਾਂ ਨੂੰ ਉੱਚਾ ਨੈਟ ਅੱਗੋਂ ਉਹ ਨਜ਼ਰ ਹੀ ਆਉਂਦਾ ਉਹ ਚੱਕ ਆ ਜਾ, ਹੁਣ ਉਹ ਨਿਵੇਂ ਨੈਟ ਤੇ ਡਿਫੈਂਸ ਕਰਦੇ ਨੇ ਤੇ ਉਹ ਸਾਨੂੰ ਚੂੰਕਿ ਅਸੀਂ ਥੋੜਾ ਜਾ ਉੱਚਾ ਹੀ ਨੀਵਾਂ ਨੈਟ ਮੰਗੀ ਦਾ, ਚਲੋ ਸਾਡਾ ਵੀ ਗੁਜ਼ਾਰਾ ਮਜ਼ਾਰਾ ਹੋ ਜਾਵੇ, ਜੰਪ ਲੈਣ ਜੋ ਆ ਕੋਈ ਟੀਮਾਂ ਦਾ ਜ਼ਿਕਰ ਨਹੀਂ ਕੀਤਾ ਬੜੀਆਂ ਟੀਮਾਂ ਦਾ, ਤੇ ਚੂੰਕਿ ਇੱਕ ਮੈਂ ਤਕਰੀਬਨ 30-28 ਸਾਲ ਰਿਲੇਟਡ ਰਿਹਾ ਵਾਲੀਬਾਲ ਨਾਲ, ਤੇ 28 ਸਾਲ ਤੱਕ ਬੜਾ ਲੰਮਾ ਅਰਸਾ ਹੈ, ਤਾਂ ਉਹਦੇ ਵਿੱਚ ਸਾਰਿਆਂ ਦੋਸਤਾਂ ਦਾ ਤਾਂ ਨਹੀਂ ਫਿਰ ਜ਼ਿਕਰ, ਇੰਨਾ ਟਾਈਮ ਨਹੀਂ ਆ, ਜ਼ਿਕਰ ਨਹੀਂ ਹੋ ਸਕਦਾ ਜਾਂ ਪਲੈਨ ਨਹੀਂ ਆਇਆ। ਮੈਂ ਇੱਥੇ ਬੈਠਾ ਤੇ ਇਹਨਾਂ ਆਖਿਆ ਵਾ ਚਲੋ ਜੀ ਵਾਲੀਬਾਲ ਦੇ ਹਵਾਲੇ ਨਾਲ ਕੋਈ ਗੱਲ ਕਰੋ, ਤੇ ਮੇਰੇ ਕੋਲ ਪੁੱਛਦੇ ਪਏ ਤੁਹਾਡੇ ਆਉਣ ਤੋਂ ਪਹਿਲਾਂ, ਤੁਸੀਂ ਆ ਗਏ, ਮੈਂ ਕਿਹਾ ਲਓ ਜੀ ਪੁਰਾਣੀ ਹਿਸਟਰੀ ਤੁਹਾਡੇ ਕੋਲ ਆ ਗਈ, ਪੁਰਾਣੀ ਫੋਲਰ ਲਓ, ਨਵੇਂ ਤੋਂ ਜੀ ਸਾਰੇ ਜਾਣਦੇ, ਨਵਿਆਂ ਨੂੰ ਸਾਰੇ ਜਾਣਦੇ। ਲਓ ਜੀ ਭਾਈ ਜਾਨ, ਇੱਕ ਤਾਂ ਸਾਰਿਆਂ ਦੋਸਤਾਂ ਨੂੰ ਜਨਾਬ ਬੜੀ ਮਿਹਰਬਾਨੀ, ਸ਼ੁਕਰੀਆ, ਤੇ ਇੱਕ ਹੋਰ ਵੀ ਨਾ ਅਸੀਂ ਪੈਗਾਮ ਦੇਣਾ ਚਾਹੁੰਦੇ ਹਾਂ, ਪੈਗਾਮ ਤਾਂ ਨਹੀਂ ਤੇ ਆਪਣੀ ਮਦਦ ਜ਼ਰੂਰ ਕਰਾਂਗੇ, ਅਗਰ ਵਾਲੀਬਾਲ ਦੇ ਕੈਰੀਅਰ ਵਿੱਚ ਕਿਸੇ ਬੰਦੇ ਨਾਲ ਕੋਈ ਮਾੜੀ ਚੰਗੀ ਜ਼ਿਆਦਤੀ ਕਿਸੇ ਫੈਨ ਖਿਲਾੜੀ ਨਾਲ ਹੋਈ ਹੋਵੇ, ਅਸੀਂ ਉਹਦੇ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਦਿਲੋਂ ਮਾਫ ਕਰਿਓ, ਤੇ ਫਿਰ ਖੇਡਦਿਆਂ ਸੋ ਚੰਗੀਆਂ ਮਾੜੀਆਂ ਜਾ ਖੇਡਦਿਆਂ, ਫਿਰ ਉਹ ਤੇ ਇੱਕ ਗੇਮ ਦਾ ਗੇਮ ਸਪਿਰਿਟ ਹੈ ਨਾ। ਸਲਾਮ ਹੈ ਜਨਾਬ, ਸਲਾਮ ਜਨਾਬ, ਵੈਲਕਮ ਆਪਣਾ ਨਾਲ ਮਨਜੋਤ ਸਿੰਘ ਭਾਈ ਅਸਗਰ ਸਾਹਿਬ, ਵਾਲੀਬਾਲ ਦੇ ਲੈਜੈਂਡ ਨੇ, ਦੌਰੇ ਮਾਜ਼ੇ ਦੇ ਬੜੇ ਜ਼ਬਰਦਸਤ ਖਿਲਾੜੀ ਰਹੇ ਨੇ ਅਤੇ ਉਹਨੂੰ ਵੀ ਕਾਫੀ ਲਗਾਓ ਰੱਖਦੇ ਨੇ, ਅਤੇ ਇਹਨਾਂ ਸਾਡਾ ਬੜੀ ਮੁਫੀਦ ਗੁਫਤਗੂ ਕੀਤੀ ਹੈ, ਸਾਨੂੰ ਟਾਈਮ ਦਿੱਤਾ, ਮਸ਼ਹੂਰ ਵੀ ਹਾਂ ਅਸੀਂ ਇਹਨਾਂ ਦੇ, ਅਤੇ ਵਾਲੀਬਾਲ ਦੇ ਜਿਹੜੇ ਪੁਰਾਣੇ ਪਲੇਅਰ ਨੇ, ਪੁਰਾਣੀਆਂ ਟੀਮਾਂ, ਉਹਨਾਂ ਦੇ ਹਵਾਲੇ ਨਾਲ ਡਿਸਕਸ਼ਨ ਕੀਤੀ ਹੈ, ਅਤੇ ਅਸੀਂ ਕੋਸ਼ਿਸ਼ ਕਰਾਂਗੇ ਇਨਸ਼ਾਅੱਲਾ, ਕਿਉਂਕਿ ਇਹ ਸਾਡਾ ਇੰਟਰਵਿਊ ਹੈ ਵਿਦਆਊਟ ਐਨੀ ਪਲੈਨ ਆ, ਆਏ ਹਾਂ ਭਾਈ ਅਜਿਤ ਸਾਹਿਬ ਕੋਲ ਅਤੇ ਇੱਥੇ ਪਲੈਨ ਬਣ ਗਿਆ ਕਿ ਇਹਨਾਂ ਨਾਲ ਗੱਪਸ਼ਪ ਕਰੀਏ, ਅਤੇ ਇਹਨਾਂ ਬੜੀ ਅੱਛੀ ਗੁਫਤਗੂ ਕੀਤੀ ਹੈ, ਬੜੀ ਕਿ ਵਜ਼ਨਦਾਰ ਗੁਫਤਗੂ ਕੀਤੀ ਹੈ, ਅਤੇ ਮੁਫੀਦ ਮਾਲੂਮ ਮਾ ਦਿੱਤੀ ਹੈ, ਅਤੇ ਇਨਸ਼ਾਅੱਲਾ ਅਸੀਂ ਇਹਨਾਂ ਨਾਲ ਰਾਬਤੇ ਹੀ ਰਹਾਂਗੇ, ਭਾਈ ਅਜਿਤ ਸਾਹਿਬ ਨਾਲ ਵੀ ਅਸੀਂ ਇਨਸ਼ਾਅੱਲਾ ਆ ਜਾਏ ਹਾਂ, ਦੁਬਾਰਾ ਵੀ ਕਿਸੇ ਨਵੇਂ ਟੌਪਿਕ ਨੂੰ ਲੈ ਕੇ ਇਨਸ਼ਾਅੱਲਾ ਹਾਜ਼ਰ ਹੋਵਾਂਗੇ, ਤਾਂ ਆਪਣਾ ਖਿਆਲ ਰੱਖਿਓ, ਦੁਆਵਾਂ 'ਚ ਯਾਦ ਰੱਖਿਓ, ਖੁਦਾ ਹਾਫਿਜ਼।